نحمده ونصلي على رسوله الكريم أما بعد فأعوذ بالله من الشيطان الرجيم بسم الله الرحمن الرحيم إلا الذين تابوا وأصلحوا واعتصموا بالله وأخلصوا دينهم لله فأولئك مع المؤمنين وسوف يؤتي الله المؤمنين أجرا عظيما سبحان ربك رب العزة عما يصفون وسلام على المرسلين والحمد لله رب العالمين مخلص موحد مسلمان بزرگو میرے ذی قدر غیور مخلص نوجوان بھائیو السلام علیکم مسلمان آدمی دیاں رب دے قرآن نے چار صفتاں بیان فرمائیا جس دے اندر او چار صفات علامات ظاہر ہو جاویں اسنو شریعت محمد الرسول اللہ صلی اللہ علیہ وسلم مسلمان آتی ہے جس دے اندر اے صفتان نہ ہوئے دنیا دی چاہے جس مذہبی جماعت دا فرد یا رکن بن جائے او سوہنے پیغمبر دی سوہنی شریعت دی نظر اچ مسلمان نہیں ہے جماعت دا فرد یا رکن ہونا ضروری نہیں تواڈا ساڈا مسلمان بن کے رہنا ضروری ہے تے اے صفتاں نشانیاں علامات کسے مولوی یا پیر یا بزرگ یا مفتی دے فتوے دے مطابق نہیں اے صفات خود رب دی لاریب کتاب قرآن نے بیان فرمایا ہے اِلَّا الَّذِينَ تَابُوا توبہ دا معنی ہوندا ہے جھک جاونا اس دا معنی ایک حضرت علامہ احمد سعید خان صاحب رحمت اللہ تعالی علیہ بھی فرمائی دے ہن کہ توبہ دا معنی ہوندا ہے نیو وینا
न्यो वहना ये साड़ी बोली का लफ्ज़ है, झुक जावना ये एक उर्दू का लफ्ज़ है, तो वह फिर न्यो वहन की भी तशरीह कर दिया किवें बंदा न्यो वहीदा है। वह फरमाते हैं जिमें मासूम बच्चा रो रहा हो माँ उत्ते न्यो वहिंदी अपने मासूम पुत्र ते, तो वह फरमाते हैं कि जिमें आदम पैगंबर रब को मंगदा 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 40 साल का अरसा गुजर गया ते अल्लाह फिर फरमाया फताब अलैहि, यानी इन सिख ते मोहब्बत नाल मां भी पुत्र ते नहीं निहोंदी जिवें सिख ते मोहब्बत नाल रब दी रहमत आदम पैगंबर ते निहो गई। ताबू मुसलमान आदमी जदा भी रब दे दरबार ते झुकदा है तो बड़े शौक ते मोहब्बत ते इखलास नाल झुकदा है। मुसलमान आदमी जदा भी मत्था झुकाइंदा है तो उस एक अल्लाह दे दरबार अगे झुकाइंदा है। बशरी तकाजे नाल अगर उदे कोलो कोई लाचार हो भी जाए, छोटी मोटी कोई गलती हो भी जाए, तो मुसलमान लम युसिरू आला मा फालू अपने उस गुनाह ते लम युसिरू इसरार नहीं करदा, बस गलती होइए फौरन ताबू किस दे दरबार अगे झुक पे है अल्लाह दे। तो ये पहली सिफत है मुसलमान दी कि गुनाह और जुर्म करके घोट नहीं भरेंदा बल्कि फौरन जिस दी हद त्रोड़ी है सो उस रब नो मनावण च लगवाई दा। ए शान केड़े बंदे दी है, बोलो मुसलमान हो यार। अल्लाह दे बंदे तुसा पढ़े लिखे ढेर हो, साढ़े नालो आलम भी ढेर हो तुसा, मगर असा तुहाड़ी खिदमत इस वजह तो हाजिर होने हैं कि हो सकता है कि ऐसी मुलाकात अल्लाह पाक तुहाड़े साढ़े वास्ते जरिया निजात बना देवे। आमीन ना आखिया जो अल्लाह जल्दी कबूल ही कर लेता है। ए शान रब दे कुरान ने मुसलमान दी बयान फरवाई है, उस दे कोलू कोई गलती कोई गुनाह कोई जुर्म हो जाए वो चुप करके नहीं वधर आता या उस दे पर्दे पावण दी कोशिश नहीं करदा, ताबू फौरन उस रुठे हुए रब नू मनावण च लग वैंदा। तो इत्थों हुण आप अंदाजा लगाओ कि दाढ़ी मनावना गुनाह है, एक बारी तो चलो उस गुनाह कर लिया, हुण इहदी शान ए है कि इस गुनाह की माफी किहदे कोल मंगिया, मगर माफी नहीं मंगदा, युसिरू बार बार इसरार करदा है, बार बार गुनाह दोहरांदा है, रोजाना दोहरांदा है, ये मुसलमान की शान नहीं है। ये मैं गल्लां ओ पिया करदा जिहड़ियां रब दे कुरान ने दसियां, ये मेरा फतवा ना समझे आए, मेरी जाती राय ना समझे आए, या ये मेरे प्यो दा फैसला ना समझे आए। कुरान ने फरमाया कि मोमिन लम युसिरू, ओ गुनाह ते इसरार यानी बार बार एक गुनाह नहीं करदा, झूठ बोले पता लगा इसके यार ये तो मैं गलत बयानी कर बैठा, झूठ बोल बैठा,
فوراً او توبہ کرے سی اللہ دے اگے، اے نہیں کہ اس ایک جھوٹ نو لکاون پیچھے سو اور بولے سی، نہ مومن مسلمان آدمی نو جدا حقیقت ظاہر ہو دی ہے بے سچ اے ہے تے جھوٹ اے ہے، مسلمان آدمی پھر اس جھوٹ دے نیڑے نہیں بہتا۔ اور خود اللہ دے قرآن نے فرمایا ان اللہ لا یہدی من ہوا کاذب، جھوٹے بندے نو اللہ کدی راہ ہدایت تے ران دیندے ہی نہیں ہے، جڑا جھوٹا بندہ ہو سی وہ کدی بھی سوڑے محمد پاک دے صراط مستقیم تے رہ سکدا نہیں ہے۔ یہ بھی قرآن نے فرمایا۔ تیسرا لا تطع کل حلاف مہین، او بندہ جیڑا حقیقت ظاہر نہیں کردا بلکہ جتھے کوئی گل آسی کوئی معاملہ آسی پجتے سر تے قرآن رکھ لے سی، حلاف حلاف جمع حلف دی، حلف دا معنی کیا ہوندا ہے؟ قسم اٹھاونا۔ حلف دا کیا معنی ہوندا ہے؟ بولو یار، اے جڑے وزیر اعظم بندے ہیں ایم پی ایم این اے بندے ہیں اے پارلیمنٹ وچ کے اٹھائیندے ہیں؟ بولو حلف اٹھائیندے ہیں، قسم اٹھائیندے ہیں کہ اسا اپنی ریاست نال وفادار رسا، حلف اٹھایا ہوندا ہے۔ اللہ دا حلف جیڑا اپنے دعوے نو سچ ثابت کرن واسطے سچی دلیل نہیں دیندا بلکہ فوراً کے اٹھائی دا ہے؟ بولو یار، حلف اٹھائی دا، قسم اٹھائی دا۔ اللہ فرماندا مہین اس تو وڈا ذلیل بندہ میری مخلوق جو اور کوئی نہیں، مہین اہانت توہین، توہین دا معنی تے جان دیو، اے قرآن آدھا مہین اے وڑا ذلیل بندہ ہے جیڑا قرآن سچے نو کھول کے نہیں وے تھا تے سچے دا اولا لے کے اپنے گند رو چھپاور دی کوشش کرے۔ قرآن میں رب نے پڑھن واسطے گھلے آئے سر تے رکھن واسطے نہیں گھلے۔ تو مطلب کیا ہے؟ پہلی شان مسلمان دی اے ہے جتھو بھی اونوں تھوڑا جیا دھکا تے تھوڑا لگدا ہے تذکروا فاذا هم مبصرون، فوراً او چونک جاندا ہے کہ اے مینوں شیطان نے چوبھا لایا ہے، فوراً رب دے دستے دسے ہوئے رستے دوتے آ جاندا ہے، رب دے اگے متھا جھکیندا ہے، فوراً رب کو معافیا منگ کے تے اپنے گناہوں کو معاف کرا لیتا ہے۔ وَإِمَّا يَنزَغَنَّكَ مِنَ الشَّيْطَانِ نَزْغٌ، جی کدوں تھوڑا جہا شیطان اس نو ادیا دے تھڑکاون دی کوشش کردا ہے نا، مسلمان یکدم ہوش جاندا، او ہو اے کم جڑا ہے، اے وساوس، اے خیالات، اے شیطان میرے اندر سٹیندا پیا ہے، ورنہ اس قسم دے گندے تے خبیث خیالات کدی بھی سوڑے محمد دی شریعت اجازت نہیں دے دی۔ تو پہلی نشانی مسلمان دی کیا ہے؟ تھوڑا جی ابھی کدھر تھڑکن لگتا ہے فوراً رابطہ کئی نال کر لینا ہے۔ بولو یار، تو میں پہلے گزارش کیتی ہے داڑھی مناونا یہ مسلمان دی شان نہیں ہے، جے تیرے کولو یہ غلطی گناہ ہو گیا ہے تو پھر لم یسرو اس گناہ تے بار بار اصرار نہ کر، کھلو جا۔ مومن آدمی کولو غلطی ہو سکتی ہے مگر غلطی کر کے تے غلطی تے ڈٹ وینا اے مسلمان دی شان نہیں ہے۔ داڑیاں رکھائی سونا انشاءاللہ، اوئے آج تا رجے پجے آئے بیٹھے ہو لدے بندے ہو،
दिल्लू हो के इरादा करो जा रखाई सो ना अल्लाह तौफीक देवे तो भाइयो जड़ी बूथी नू तू रगड़ा के ते आना मैं हुण सोहना पिया लगदा इस चेहरे मिट्टी नाल मिट्टी हो वैणा है ते बेशुमार विच कीड़े मकौड़े हो वड़े इस वजूद चूता अफन आवना है बदबू आवनी है एडा तू प्यारा होंदो तो त्रै दिहाड़े तेरी मैयत नू तेरे मां प्यो घर ना रखी रखे ना अठा घंटिया बाद तेरे वजूद चो समेल आवनी शुरू हो गई है जेड़े चेहरे नू तू एडा अजीम समझना है ओ चेहरा अगर अजमत वाला बनावना है ही तो इस ते जेवर मोहम्मद दी सुन्नत वाला लगा फिर सोना लग से ते कदी तजर्बा कर लवे है मेरी इस गल नू पुट्ठा भी ना समझिया है मुवाहिद मुसलमान आदमी होवे मुशरक आदमी ना होवे बेदीन आदमी ना होवे ओ मर जाए भावें 10 साल बाद ओदी कबर खोद के च देखो अल्लाह मुहम्मद दे सुन्नत दे वाला नु जाए ते बर्बाद रही हो वड़ देना चेहरा मुहम्मद दा होवे ते अल्लाह मिट्टी च रलन देवे ए नहीं हो सकदा सोने मुहम्मद दे चेहरे दा हया कर जिस चेहरे दी बेअदबी करके तू आज गंदियां नालियां ते खलीज ते पलीत पानी च लुढ़ा छोड़ेना है तो फिर तेरे चेहरे दी रब दे हां क्या इज्जत ते कदर आ रही है एक सूफी साहब गुजरे हैं मैं उस सूफी साहब दा कौल पे दसना ये ना समझे अभी कुरान और सुन्नत दा कोई मसला है बहुत बड़ा एक अल्लाह दा नेक बंदा गुजरे उस एक अपना एक तजर्बे दी एक मुजर्रब एक गल लिखी है वल्लाहु आलम मैं तो तजर्बा नहीं कीता उस आख्या जेड़ा बंदा जो ही उसकी दाढ़ी लथी है तो उस मुनाई नहीं नबी दी सुन्नत दे इश्क पिछे उस दाढ़ी नू आवन दिता है उस मुनाई कटाई नहीं जिस बंदे दा पेट दा दर्द ना खलोदा होवे उसे सुन्नत नबवीयत दे वाला नू धो के ओहो पानी च पिलाओ अल्लाह ओदा हमेशा वास्ते दर्द ही खत्म कर दे सी एह एक उस अपने जौक दा जिक्र कीता है कि नबी दी सुन्नत च भी रब ने कितड़ियां बरकतां रखी ओ समझ रहे हो इदू आदू टोने टपले तो बड़े पुछते वधे होंदे हो तो नबी दी सुन्नत दे मुआमले च ढिले ढिले नजर आते अज मेरिया गल्लां तुहानू हो सकदा है तकलीफ दे महसूस हो रही होवे मगर शाला मुसलमान कौम नू अल्लाह आवण वाली तकलीफ तो महफूज फरमाए ये जड़िया एडी एडी रखाई वधे हो ये डबल मुजरिम हो मैं एक बंदे नू वेख्या बुजुर्ग आई इत्थे उहदी दाढ़ी माशाला बड़ा सोहना चेहरा सफेद रीश कुछ दिहाड़े गुजरे फिर मैं उन्हू वेख्या मैं उन्हू पहचान ना सकिया इतनी इतनी दाढ़ी रखाई वधावे एडी एडी कटा के इतनी मैं आख्या खुदा दा कहर पवे तेरे उत्ते एके बने आई उस आख्या जिहड़े कोई सुन्नत शुन्नत नहीं ये तो सिर्फ मर्दां दी अलामत है बस अल्लाह दे बंदे तुहानू क्या पता कि आए रोज नबी दी शरीयत दे खिलाफ कैसे कैसे तूफान घोले जा रहे हैं इंटरनेट दे उत्ते
ਹੁਣ ਐਸਾ ਕੁਰਾਨ ਪਾਕ ਵੀ ਅਪਲੋਡ ਕੀਤਾ ਜਾ ਰਿਹਾ ਹੈ ਜਿਨ੍ਹਾਂ ਦੇ ਵਿੱਚ ਆਯਾਤ 'ਚ ਤਾਰੀਫ ਕੀਤੀ ਗਈ ਹੈ। ਇਹ ਇੱਕ ਅਲੱਗ ਬਾਤ ਹੈ ਕਿ ਅੱਲਾ ਨੇ ਕੁਰਾਨ ਦੀ ਹਿਫਾਜ਼ਤ ਦਾ ਜ਼ਿੰਮਾ ਖੁਦ ਉਠਾਇਆ ਹੈ, ਮਗਰ ਜਿਹੜੇ ਗੈਰ ਮੁਸਲਿਮ ਤਾਕਤਾਂ ਹਨ ਉਹ ਦੇਖੋ ਦੀਨ ਇਸਲਾਮ ਦਾ ਹੋਲੀਆ ਕੈਸੇ ਕੈਸੇ ਵਿਗਾੜਨ 'ਚ ਲੱਗੇ ਹੋਏ ਹਨ। ਇੱਕ ਐਸਾ ਕੁਰਾਨ ਪਾਕ ਵੀ ਅਨ ਕਰੀਬ ਗੈਰ ਮੁਸਲਿਮ ਸ਼ੈ ਕਰਨ ਵਾਲੇ ਹਨ ਜਿਨ੍ਹਾਂ ਦੇ ਵਿੱਚ ਮੁੱਢੂ ਕੋਈ ਆਇਤ ਜਿਹੜੀ ਜਿਹਾਦ ਦੇ ਮੁਤਾਲਿਕ ਹੈ ਉਸ ਕੁਰਾਨ 'ਚ ਹੋਣੀ ਕੋਈ ਨਹੀਂ। ਸੂਰਾ ਅਨਫਾਲ ਮੁਕੰਮਲ ਉਹਨਾਂ ਕੱਢ ਚੋੜੀ ਹੈ। ਗੈਰ ਮੁਸਲਿਮ ਇਸਲਾਮ ਦੇ ਖਿਲਾਫ ਦੇਖੋ ਦਿਨ ਰਾਤ ਮਿਹਨਤ ਕਰ ਰਿਹਾ ਅਤੇ ਮੁਸਲਮਾਨਾਂ ਦੀ ਹਾਲਤ ਵੇਖੋ। ਇਹਨਾਂ ਨੂੰ ਕਹਿੰਦਾ ਵੀ ਸ਼ਕਲ ਤਾਂ ਮੁਸਲਮਾਨਾਂ ਵਾਲੀ ਬਣਾਓ, ਇਹਨਾਂ ਦੇ ਢਿੱਡ 'ਚ ਸੂਲ ਪਵਣਾ ਸ਼ੁਰੂ ਹੋ ਗਈ। ਬਈ ਇਹ ਸਾਨੂੰ ਕਿਉਂ ਆਖਿਆ ਹੈ? ਸਾਡਾ ਕੰਮ ਹੈ, ਫਰੀਜ਼ਾ ਹੈ ਤੁਹਾਡੇ ਸਾਹਮਣੇ ਹਕੀਕਤ ਨੂੰ ਜ਼ਾਹਿਰ ਕਰਨਾ, ਕਿਉਂਕਿ ਅਗਰ ਅਸਾਂ ਹਕੀਕਤ 'ਤੇ ਪਰਦਾ ਪਾਈਏ ਤਾਂ ਦਿਨ ਕਿਆਮਤ ਦੇ ਮੇਰਾ ਚਿਹਰਾ ਉਤਲਾ ਖੋਤੇ ਵਾਲਾ ਹੋ ਸੀ, ਤਲਵਾ ਢਾਂਚਾ ਇਨਸਾਨਾਂ ਵਾਲਾ ਹੋ ਸੀ। ਤੁਹਾਨੂੰ ਰਾਜ਼ੀ ਰੱਖਣ ਵਾਸਤੇ ਮੈਂ ਕਿਉਂ ਖੋਤਾ ਬਣਾ? ਤੁਹਾਨੂੰ ਸਮਝਾ ਦੇਣੇ ਹੈ, ਹੁਣ ਤੇਰੀ ਮਰਜ਼ੀ, ਕੁੱਤਾ ਬਣ, ਖੋਤਾ ਬਣ, ਹੈਵਾਨ ਬਣ। ਇਨਸਾਨ ਅਗਰ ਬਣਨਾ ਹੈ ਤਾਂ ਮੁਹੰਮਦ ਦੀ ਸ਼ਰੀਅਤ ਦਾ ਹਯਾ ਕਰਨਾ ਜ਼ਰੂਰੀ ਹੈ, ਕਿਉਂਕਿ ਵਿਗੜੇ ਹੋਇਆਂ ਨੂੰ ਇਨਸਾਨ ਆ ਕੇ ਬਣਾਇਆ ਤਾਂ ਮੁਹੰਮਦ ਰਸੂਲੁੱਲਾਹ ਨੇ ਬਣਾਇਆ। ਇੱਲਲਜ਼ੀਨਾ ਤਾਬੂ, ਇਹ ਪਹਿਲੀ ਸਿਫਤ ਵਾ ਅਸਲਾ ਹੋ। ਫਿਰ ਜਦੋਂ ਉਸ ਤੋਬਾ ਕੀਤੀ ਹੈ ਵਾ ਅਸਲਾ ਹੋ, ਫਿਰ ਆਪਣੀ ਇਸਲਾਹ ਵੀ ਕੀਤੀ ਹੈ, ਮਰਦੇ ਦਮ ਤੱਕ ਫਿਰ ਉਸ ਜੁਰਮ ਤੇ ਗੁਨਾਹ ਦੇ ਨੇੜੇ ਨਹੀਂ ਗਿਆ। ਇਹ ਦੋ ਸਿਫਤਾਂ ਉਹਨੂੰ ਮਿਲੀਆਂ ਕਿੱਥੋਂ ਹੈ? ਬਈ ਅੱਲਾ ਕੋਲੋਂ ਇੰਜ ਕਰਕੇ ਮਾਫ਼ੀ ਮੰਗਣੀ ਹੈ, ਇੰਜ ਕਰਕੇ ਅਮਲ ਕਰਨਾ ਹੈ, ਇੰਜ ਦੀ ਇਸਲਾਹ ਕਰਨੀ ਹੈ, ਮੈਂ ਜੋ ਗਲਤੀ ਕਰ ਬੈਠਾ ਹਾਂ ਤਾਂ ਫਿਰ ਇਹਨੂੰ ਕਹਿ ਆਖਿਆ ਜੋ ਫਲਾਂ ਦਰਬਾਰ 'ਤੇ ਵੰਜ ਕੇ ਮਾਫ਼ੀ ਮੰਗ ਸੇ ਤਾਂ ਤੇਰਾ ਗੁਨਾਹ ਮਾਫ਼ ਹੋ ਗਈ ਸੀ? ਇਹ ਕਿੱਥੋਂ ਇਹਨੂੰ ਮਿਲਿਆ ਸਬਕ? ਤੀਸਰੀ ਸਿਫਤ ਵਅਤਸਮੂ ਬਿੱਲਾਹ, ਉਸਨੇ ਜੱਫਾ ਮਾਰਿਆ ਤਾਂ ਰੱਬ ਦੇ ਕੁਰਾਨ ਨੂੰ ਮਾਰਿਆ, ਯਾਨੀ ਉਸਨੂੰ ਇਸਲਾਹ ਦਾ ਸਬਕ ਮਿਲਿਆ ਤਾਂ ਅੱਲਾ ਦੇ ਕੁਰਾਨ 'ਚੋਂ ਮਿਲਿਆ। ਭੁੱਲੇ ਹੋਏ ਦੀ ਰਹਿਨੁਮਾਈ ਹੋਈ ਏ ਤਾਂ ਅੱਲਾ ਦੇ ਕੁਰਾਨ ਨੇ ਫਰਮਾਈ ਹੈ। ਅੱਲਾ ਫਰਮਾਉਂਦਾ ਵਅਤਸਮੂ ਬਿੱਲਾਹ, ਉਸਨੇ ਅੱਲਾ ਦੇ ਕੁਰਾਨ ਨੂੰ ਚੱਟਾ ਮਾਰ ਕੇ ਰੱਖਿਆ ਹੈ। ਜਿਵੇਂ ਜਿਵੇਂ ਰਹਿਨੁਮਾਈ ਰੱਬ ਦਾ ਕੁਰਾਨ ਕਰਦਾ ਗਿਆ ਹੈ, ਉਂਝੇ ਉਂਝੇ ਉਹ ਆਪਣੀ ਜ਼ਿੰਦਗੀ ਦੀ ਇਸਲਾਹ ਕਰਦਾ ਗਿਆ ਹੈ। ਜਿੱਥੇ ਵੀ ਉਹਨੂੰ ਕੋਈ ਜ਼ਰੂਰਤ ਪੈ ਜਾਵੇ ਆ ਤਾਂ ਰੁਜੂ ਅਤੇ ਤਾਲੁਕ ਕਹਿੰਦੇ ਨਾਲ ਜੁੜਦਾ ਗਿਆ ਹੈ। ਅੱਲਾ ਫਰਮਾਉਂਦਾ ਹੈ ਜਿਹੜਾ ਮੈਂ ਰੱਬ ਦੇ ਕੁਰਾਨ ਨੂੰ ਜੱਫਾ ਤੇ ਚੱਟਾ ਮਾਰ ਲੈਂਦਾ ਹੈ, ਇਹੋ ਜਿਹੇ ਬੰਦੇ ਨੂੰ ਕਦੀ ਵੀ ਮੈਂ ਅੱਲਾ ਸਿਰਾਤ ਮੁਸਤਕੀਮ ਤੋਂ ਥਿੜਕਣਾ ਨਹੀਂ ਦਿੰਦਾ। ਤੇ ਜਿਹੜਾ ਰਹਿਨੁਮਾਈ ਮੈਂ ਰੱਬ ਦੇ ਕੁਰਾਨ ਤੋਂ ਲੈ ਅਖਲਸੂ ਦੀਨਾ ਲਿੱਲਾ, ਉਹ ਬੰਦਾ ਹਮੇਸ਼ਾ ਮੁਖਲਿਸ ਰਹਾ ਸੀ ਤਾਂ ਅੱਲਾ ਦੇ ਦੀਨ ਨਾਲ ਰਾਣਾ ਹੈ। ਯਾਨੀ ਅੱਲਾ ਦੇ ਕੁਰਾਨ ਨੂੰ ਜੱਫਾ ਮਾਰਨ ਵਾਲਾ ਕਦੀ ਦੀਨ ਮੁਸਤਫਾ ਦਾ ਗੱਦਾਰ, ਬੋਲੋ ਬੋਲੋ ਯਾਰ, ਅੱਲਾ ਦੇ ਕੁਰਾਨ ਨੇ ਜਿਵੇਂ ਜਿਵੇਂ ਫਰਮਾਉਣਾ ਹੈ
ਉਸ ਮੋਮਿਨ ਨੇ ਉਜੋ ਉਜ ਕਰਕੇ ਵਿਖਾਈਂਦਿਆ ਵੈਣਾ ਹੈ। ਅੱਲਾ ਫਰਮਾਂਦਾ ਹੈ ਉਹਨੂੰ ਵੱਲ ਦੁਨੀਆਂ ਦੀ ਪਰਵਾਹ ਨਹੀਂ ਆਉਂਦੀ, ਉਹਨੂੰ ਮੌਲਵੀਆਂ ਤੇ ਪੀਰਾਂ ਤੇ ਗੱਦੀ ਨਸ਼ੀਨਾਂ ਦੀ ਪਰਵਾਹ ਨਹੀਂ ਆਉਂਦੀ, ਉਹਨੂੰ ਆਪਣੀਆਂ ਜਮਾਤਾਂ ਤੇ ਮਸੀਤਾਂ ਦੀ ਪਰਵਾਹ ਨਹੀਂ ਆਉਂਦੀ, ਉਹਨੂੰ ਲੱਗਦਿਆਂ ਲੈਂਦਿਆਂ ਤੇ ਕੌਮ ਤੇ ਬਿਰਾਦਰੀ ਤੇ ਖਾਨਦਾਨ ਦੀ ਪਰਵਾਹ ਨਹੀਂ ਆਉਂਦੀ। ਬਲਕਿ ਉਹਦਾ ਦਿਲ ਦਾ ਝੁਕਾਓ ਹਰ ਵਕਤ ਆਉਂਦਾ ਹੈ ਤਾਂ ਅਖਲਸੋ ਦੀਨਾ ਹੋਲਿਲਾ। ਉਹਦੇ ਦਿਲ ਚ ਹਮੇਸ਼ਾ ਵਸਣ ਵਾਲਾ ਕੌਣ ਆਉਂਦਾ ਹੈ? ਜਿਹੜੇ ਮੁਸਲਮਾਨ ਹੋ ਮੇਰੇ ਨਾਲ ਨਾਲ ਬੁਲੈਂਦੇ ਆਓ, ਅੱਲਾ ਦੀ ਕਸਮ ਅੱਲਾ ਦਾ ਕੁਰਾਨ ਫਰਮਾ ਰਿਹਾ ਹੈ ਜਿਹਦੇ ਅੰਦਰ ਇਹ ਚਾਰ ਚਾਰ ਸਿਫਤਾਂ ਮੌਜੂਦ ਹੋਏ ਨੇ, ਇਹੋ ਜਿਹੇ ਬੰਦੇ ਦੇ ਬਾਰੇ ਮੈਂ ਰੱਬ ਨੇ ਫੈਸਲਾ ਫਰਮਾਇਆ ਫਾਉਲਾ ਇੱਕ ਮਾਲ ਮੁਮਿਨੀ। ਇਹ ਬੰਦਾ ਅੰਦਰੋਂ ਵੀ ਖਰਾ ਹੈ ਤੇ ਬਾਹਰੋਂ ਵੀ ਖਰਾ ਹੈ, ਤੇ ਜਿਹੜਾ ਬਿਰਾਦਰੀ ਦਾ ਖਿਆਲ ਰੱਖਣ ਵਾਲਾ ਹੋਵੇ, ਆਪਣੇ ਜ਼ਾਤੀ ਮਫਾਦ ਦਾ ਖਿਆਲ ਰੱਖਣ ਵਾਲਾ ਹੋਵੇ, ਆਪਣੀ ਇਮਾਮਤ ਖਿਤਾਬਤ ਦਾ ਖਿਆਲ ਰੱਖਣ ਵਾਲਾ ਹੋਵੇ, ਆਪਣੇ ਦਾਣਿਆਂ ਦਾ ਖਿਆਲ ਰੱਖਣ ਵਾਲਾ ਹੋਵੇ, ਇਹ ਬੰਦਾ ਮੁਨਾਫਿਕੇ। ਇਸ ਦਾ ਰੱਬ ਦੇ ਕੁਰਾਨ ਨਾਲ ਤਾਲੁਕ ਤੇ ਜੋੜ ਕੋਈ ਨਹੀਂ ਹੈ। ਜਿਹੜਾ ਵਾਅਤਸਮੂ ਬਿੱਲਾ, ਜਿਹੜਾ ਰੱਬ ਦੇ ਕੁਰਾਨ ਨੂੰ ਜੱਫਾ ਮਾਰਨ ਵਾਲਾ ਹੋਇਆ, ਯਕੀਨਨ ਅਖਲਸੋ ਦੀਨ ਲਿਲਾ। ਉਹ ਬੰਦੇ ਦੇ ਸਾਹਮਣੇ ਸਾਰੀ ਦੁਨੀਆ ਦਾ ਮਾਲ ਦੌਲਤ ਚ ਰੱਖੋ ਤੇ ਉਹਨੂੰ ਚ ਆਖੋ ਕਿ ਮੁਸ਼ਰਫ ਦੀ ਕੁੱਠੀ ਖਾ ਲੈ, ਉਹਦੇ ਸਾਹਮਣੇ ਸਾਰੀ ਦੁਨੀਆ ਦੀ ਦੌਲਤ ਚ ਰੱਖੋ ਤੇ ਉਹਨੂੰ ਆਖੋ ਤਵੀਜ਼ ਲਿਖਣ ਦਾ ਫਤਵਾ ਜਾਇਜ਼ ਦਾ ਚ ਦੇ, ਸਾਰੀ ਦੁਨੀਆ ਦੇ ਖਜ਼ਾਨੇ ਚ ਰੱਖੋ ਤੇ ਉਹਨੂੰ ਆਖੋ ਅੱਜ ਇੱਥੇ ਹੱਥ ਹੌਲਾ ਰੱਖਣਾ ਹੈ ਯਾ ਨਹੀਂ। ਨਹੀਂ ਅੱਲਾ ਫਰਮਾਉਂਦਾ ਹੈ ਅਖਲਸੂ ਦੀਨ ਹੁਮੁਲਿਲਾ, ਸਾਰੀ ਦੁਨੀਆ ਦੇ ਖਜ਼ਾਨਿਆਂ ਨੂੰ ਉਹ ਪੈਰ ਦੀ ਠੋਕਰ ਤਾਂ ਮਾਰ ਸਕਦਾ ਏ, ਮਗਰ ਅੱਲਾ ਦੇ ਕੁਰਾਨ ਨਾਲ ਗੱਦਾਰੀ ਨਹੀਂ ਕਰ ਸਕਦਾ। ਜਿਹਦੇ ਅੰਦਰ ਇਹ ਕਮਾਲ ਮੌਜੂਦ ਹੋਵੇ, ਅੱਲਾ ਫਰਮਾਉਂਦਾ ਹੈ ਭਾਵੇਂ ਸਾਰੀ ਦੁਨੀਆ ਦੀਆਂ ਨਜ਼ਰਾਂ ਦੇ ਅੰਦਰ ਤੂੰ ਅਣਪਾਉਂਦਾ ਵੀ ਕਿਉਂ ਨਾ ਬਣ ਜਾਵੇ, ਮਗਰ ਮੈਂ ਅੱਲਾ ਪਿਆਰ ਦਾ ਤੂੰ ਮੋਮਿਨ ਹੋਣ ਦਾ ਹੱਕ ਦਾ ਕਰ ਦਿੱਤਾ। ਅੱਲਾ ਅਖਲਸੂ, ਕਿਉਂਕਿ ਉਹਦੇ ਦਿਲ ਵਿੱਚ ਇਖਲਾਸ ਤੇ ਮੁਹੱਬਤ ਕਹਿੰਦੀ ਏ। ਬੋਲੋ ਤੋ ਮਾਲੂਮ ਹੁੰਦਾ ਮੁਸਲਮਾਨ ਉਹ ਹੁੰਦਾ ਹੈ ਜਿਹਦੇ ਦਿਲ ਵਿੱਚ ਇਖਲਾਸ ਹੋਵੇ। ਕਿਹੜੀ ਸ਼ੈ ਹੋਵੇ? ਇਖਲਾਸ ਹੋਵੇ। ਯਾ ਕੁਰਬਾਨੀ ਵੇਖ ਲਓ, ਤੇ ਜੇ ਆਪਣੇ ਬੱਚਿਆਂ ਨੂੰ ਖਵਾਉਣ ਵਾਸਤੇ ਘੋ ਛੋੜੀਏ ਤਾਂ ਉਸ ਕੁਰਬਾਨੀ ਦਾ ਫਾਇਦਾ? ਬੋਲੋ ਯਾਰ, ਕੁਰਬਾਨੀ ਦਾ ਮਕਸਦ ਇਹੋ ਹੁੰਦਾ ਹੈ ਆਪਣੀ ਜ਼ਾਤ ਨਾਲੋਂ ਦੂਸਰੇ ਦੀ ਜ਼ਾਤ ਨੂੰ ਮੁਕੱਦਮ ਕਰਨਾ ਕਿ ਮੈਂ ਭਾਵੇਂ ਘਾਟਿਆਂ ਦੇ ਵਿੱਚ ਲੈ ਹੀ ਜਾਵਾਂ ਉਸ ਨੂੰ ਨੁਕਸਾਨ ਨਾ ਪਹੁੰਚੇ, ਉਹ ਖੁਸ਼ ਹੋ ਜਾਏ, ਉਹ ਰਾਜ਼ੀ ਹੋ ਜਾਏ। ਤੋ ਕੁਰਬਾਨੀ ਬੰਦਾ ਕਰਦਾ ਹੀ ਇਸ ਵਾਸਤੇ, ਬੱਚਾ ਹੈ ਮੇਰੇ ਲੱਖਾਂ ਰੁਪਈਏ ਲੱਗ ਜਾਵੇ ਮੇਰੇ ਤੇ ਰਾਜ਼ੀ ਕੌਣ ਹੋ ਜਾਏ? ਬੋਲੋ, ਇਸੇ ਨੂੰ ਈਸਾਰ ਅਖੀਦਾ ਹੈ ਤੇ ਈਸਾਰ ਦਾ ਜ਼ਿਕਰ ਖੁਦ ਕੁਰਾਨ ਨੇ ਫਰਮਾਇਆ ਯੋ ਸਿਰੂਨ ਅਲਾ ਅਨਫੁਸਿਹਿਮ ਵਲਾਉ ਕਾਨ ਬਿਹਿਮ ਖਸਾਸਾ। ਮੂਮਿਨ ਦੀ ਸ਼ਾਨ ਹੀ ਹੈ ਕਿ ਆਪਣੀ ਜਾਨ ਨਾਲੋਂ ਵੱਧ ਕੇ ਦੂਏ ਮੁਸਲਮਾਨ ਦੀ ਜਾਨ ਨੂੰ ਤਰਜੀਹ ਦਿੰਦਾ ਹੈ। ਇਸ ਵਾਸਤੇ ਦੇਖ ਲਓ ਕਈ ਜੰਗਾਂ ਦੇ ਮੌਕਿਆਂ ਉੱਤੇ ਜ਼ਖਮੀ ਮੁਜਾਹਿਦੀਨ ਨੂੰ ਪਿਆਲਾ ਪਾਣੀ ਦਾ ਭਰ ਕੇ ਇੱਕ ਨੇ ਦਿੱਤਾ, ਬਈ ਯਾਰ ਇਹ ਦੋ ਘੁੱਟ ਭਰ ਲੈ, ਥੋੜ੍ਹਾ ਜਿਹਾ ਹੌਸਲਾ ਆ ਗਈ ਸੀ।
ਜ਼ਖਮਾਂ ਨਾਲ ਜੂ ਤੂੰ ਚੂਰੋ ਚੂਰ। ਉਸ ਆਖੇ ਯਾਰ ਮੇਰੀ ਖੈਰ ਹੈ, ਮੈਂ ਤਾਂ ਕੁਝ ਵਕਤ ਕੱਢ ਵੈਸਾ ਨਾਲ ਵਾਲੇ ਨੂੰ ਦੇ ਜਾ। ਉਸ ਦਿਨ ਲੈ ਗਿਆ ਪਿਆਲਾ ਪਾਣੀ ਦਾ, ਉਹਨੂੰ ਆਖੇ ਦੋ ਘੁੱਟ ਭਰ ਲੈ ਹੌਸਲੇ ਚ ਆ ਵੈਸੇ। ਉਸ ਇੱਦੇ ਵੇਖਿਆ, ਉਸ ਆਖੇ ਯਾਰ ਮੈਂ ਵਕਤ ਕੱਢ ਵੈਸਾ ਨਾਲ ਵਾਲੇ ਨੂੰ ਪਿਵਾ ਜਾ। ਸਾਰਿਆਂ ਜ਼ਖਮੀਆਂ ਦੇ ਪਿਆਲਾ ਫਿਰ ਕੇ ਗਿਆ ਹੈ, ਪਿਆਲਾ ਉਹਨੇ ਭਰੇ ਹੋਇਆ ਲੌਟ ਆਇਆ ਹੈ, ਕਿਉਂਕਿ ਹਰ ਮੁਸਲਮਾਨ ਦੂਏ ਮੁਸਲਮਾਨ ਨੂੰ ਤਰਜੀਹ ਪਿਆ ਦਿੰਦਾ। ਅਧਾ ਮੇਰੀ ਖੈਰ ਇਹ ਉਹ ਬਚ ਜਾਏ, ਮੇਰੀ ਖੈਰ ਇਹ ਉਹ ਸੁਖੀ ਹੋ ਜਾਏ। ਯੁਸਰੂਨਾ ਅਲਾ ਅਨਫੁਸਿਹਿਮ, ਇਹ ਕੁਰਬਾਨੀ ਜਦਾ ਇਖਲਾਸ ਨਾਲ ਮੋਮਿਨ ਦੁਨੀਆ ਤੇ ਕਰਨ ਦਾ ਇਰਾਦਾ ਹੀ ਕਰਦਾ ਹੈ, ਅੱਲਾ ਦਾ ਤੂੰ ਜ਼ਿਬਾ ਪਿੱਛੇ ਕਰੇ ਨਾ ਕਬੂਲ, ਮੈਂ ਅੱਲਾ ਪਹਿਲੇ ਫਰਮਾ ਲੇ। ਕਿਉਂ ਕਿ ਤੇਰੀ ਨਜ਼ਰ ਮਾਲ ਤੇ ਨਹੀਂ ਆਉਂਦੀ, ਤੇਰੀ ਨਜ਼ਰ ਰੱਬ ਦੀ ਰਜ਼ਾ ਤੇ ਆਉਂਦੀ ਹੈ। ਆਪਣੀ ਅਮਾਨਤ ਦਿਆਨਤ ਨਾਲ ਦੱਸੋ, ਅਗਰ ਇਹ ਮਿਆਰ ਜਿਹੜਾ ਸ਼ਰੀਅਤ ਦੱਸਦੀ ਹੈ ਕੁਰਬਾਨੀ ਦਾ, ਇਸ ਨੂੰ ਵੇਖਿਆ ਜਾਏ ਤਾਂ ਯਕੀਨਨ ਸਾਡੀਆਂ ਕੁਰਬਾਨੀਆਂ ਹੈ ਨਹੀਂ ਕੋਈ ਨਾ ਹੈ। ਅੱਛਾ ਮੈਨੂੰ ਇਹ ਦੱਸੋ, ਕੁਰਬਾਨੀ ਦਾ ਜਾਨਵਰ ਲੈ ਲਿਆ, ਈਦ ਵਾਲੇ ਦਿਨ ਤੱਕ ਸਾਡੇ ਦੇ ਫੋਨ ਆਉਂਦੇ ਨੇ, ਮਸਾਇਲ ਪੁੱਛਦੇ ਨੇ, ਜਾਨਵਰ ਲਿਆ ਜੀ ਇੰਝੇ ਅਤੇ ਉਂਝੇ ਅਤੇ ਹੁਣ ਇੰਝ ਹੋ ਗਿਆ ਅਤੇ ਹੁਣ ਇੰਜ ਟੁਰਦਾ ਪਿਆ ਅਤੇ ਹੁਣ ਥਣਾਂ ਨਾਲ ਐ ਹੋ ਗਿਆ, ਦੱਸੋ ਹੁਣ ਇਹ ਲਗਸੀ ਆ। ਅੱਲਾ ਦਾ ਵਾਸਤਾ ਹੀ ਨੇ ਇਹ ਜਾਨਵਰ, ਅਸਾਂ ਕਹਿੰਦੇ ਵਾਸਤੇ ਦਿੰਦੇ ਹਾਂ। ਬੋਲੋ ਵੱਲ ਸੱਜੇ ਖੱਬੇ ਪੁੱਛਣ ਦੀ ਕੋਈ ਜ਼ਰੂਰਤ ਹੈ? ਬੋਲੋ ਤਾਂ ਸਹੀ ਯਾਰ। ਪੁੱਤਰ ਵਾਸਤੇ 100 ਰੁਪਏ ਦੀ ਜੁੱਤੀ ਵੀ ਲਵਣੀ ਹੋਵੇ ਨਾ ਤਾਂ ਦੁਕਾਨ ਤੋਂ 100 ਦੁਕਾਨਾਂ ਫਿਰ ਕੇ ਲਈਦੇ ਹੈ, ਜਿਹੜੀ ਪਸੰਦ ਆਸੀ ਉਹ ਜੁੱਤੀ ਲਈ ਸਾਂ ਇੰਨੇ, ਅਤੇ ਵੱਤ ਲਵਣੀ ਵੀ ਉਹ ਹੈ ਜਿਹੜੀ ਪਾਵਣ ਵਾਲੇ ਪੁੱਤਰ ਨੂੰ ਵੀ ਭਾਵੇ। ਹੁਣ ਸਾਰੇ ਛੜੇ ਬੈਠੇ ਹੋ, ਇੰਨੇ ਨਾ ਕਰੇ ਦੇ ਯਾਰ, 100 ਵਾਰੀ ਜੁੱਤੀ ਲਿਆ ਕੇ ਪੁੱਤਰ ਨੂੰ ਚੱਪਵਾਓ, ਆਖੀ ਨਹੀਂ ਮੈਂ ਤਾਂ ਉਹ ਲੈਣੀ ਹੈ, 100 ਚੱਕਰ ਭਾਵੇਂ ਸਾਨੂੰ ਲਾਉਣਾ ਪਵੇ ਲੈਨੇ ਆ, ਮਗਰ ਛੋਰ ਸਾਡਾ ਰਾਜ਼ੀ ਹੋ ਜਾ। ਮਗਰ ਜੇ ਸਾਲ ਬਾਅਦ ਇੱਕ ਬੱਕਰਾ ਤੈਨੂੰ ਦੇਵਣਾ ਪਾਉਂਦਾ ਹੈ ਤੇ ਤੂੰ 70 ਮਸਲੇ ਸਾਡੇ ਕੋਲ ਪੁੱਛਣਾ, ਦੱਸੋ ਜੀ ਹੁਣ ਇਹ ਲੱਗਦਾ ਯਾ ਤੈਨੂੰ ਹਯਾ ਨਹੀਂ ਆਉਂਦਾ ਉਸ ਵਕਤ ਕਿ ਇਹ ਰੱਬ ਵੀ ਤੈਨੂੰ ਇਸ ਦੀ ਤੋਫੀਕ ਨਾ ਦਿੰਦਾ ਤਾਂ ਕਿਆ ਕਰਿਆ ਤੂੰ? ਰੱਬ ਦੇ ਨਾਂ ਤੇ ਅਗਰ ਦੇਵੜਾ ਹੋਵੇ ਮੁਸਲਮਾਨ 100 ਜ਼ਰੂਰਤਾਂ ਆਪਣੀਆਂ ਬਾਹਰ ਕੱਢ ਕੇ ਰੱਖ ਦਿੰਦਾ ਹੈ। ਮੈਂ ਅਜਾ ਲੇਬਰ ਨੂੰ ਦੇਵਣਾ ਹੈ, ਮੈਂ ਅਜਾ ਨੌਕਰ ਨੂੰ ਦੇਵਣਾ ਹੈ, ਮੈਂ ਅਜਾ ਖਾਦ ਲਵਣੀ ਹੈ, ਮੈਂ ਪਾਣੀ ਮੁੱਲ ਦਾ ਲਵਣਾ ਹੈ, ਮੈਂ ਡੀਜ਼ਲ ਲੈਣਾ ਹੈ, ਮੈਂ ਫਲਾਂ ਕਰਨਾ ਫਲਾਂ ਕਰਨਾ ਹੈ, ਸਾਰੇ ਪਾਸੇ ਦਿਮਾਗ ਦੌੜਦਾ ਹੈ। ਮਗਰ ਜਿਸ ਰੱਬ ਦਿੱਤਾ ਹੈ ਉਹਦਾ 20ਵਾਂ ਹਿੱਸਾ ਵੀ ਦੇਵਣ ਵਾਸਤੇ ਤਿਆਰ ਨਹੀਂ। ਫਿਰ ਸਾਡੇ 'ਚ ਇਸਲਾਮ ਹੈ, ਸੱਚੀ ਇਮਾਨ ਦੀ ਕਰੋ ਯਾਰ, ਜੇ ਕੋਈ ਬਚਾਈ ਵਧਿਓ ਤਾਂ ਅੱਜ ਤਾਂ ਸੱਚੀ ਕਰੋ ਯਾਰ। ਇਹ ਮੁਸਲਮਾਨ ਦੀ ਸ਼ਾਨ ਹੈ ਨਹੀਂ ਹੈ? ਰੱਬ ਦੇ ਨਾਂ ਤੇ ਅਗਰ ਸਾਲ ਬਾਅਦ ਅੱਲਾ ਆਖਿਆ ਮੇਰੇ ਇਬਰਾਹੀਮ ਦੀ ਮਿਲਤ ਤੇ ਸੁਨਤ ਤੇ ਪੂਰਾ ਉਤਰੋ, ਇੱਕ ਛੂਰ ਜ਼ਿਬਾ ਕਰੋ, ਕਰੀਆ ਕੋਈ ਨਾ ਕਰੀਆ, ਤੇ ਰੱਬ ਨੇ ਜੇ ਸਿਰਫ ਇੱਕ ਜਾਨਵਰ ਆਖਿਆ। ਈਦ ਵਾਲੇ ਦੇ ਇੱਕ ਬੰਦੇ ਫੋਨ ਕੀਤਾ, ਜਣੇ ਬੱਕਰੀ ਮੈਂ ਲੈ ਆਉਂਦੀ ਆਈ, ਹੁਣ ਉਹਦਾ ਇੱਕ ਥਣ ਸੁਝਿਆ ਖਲੈ, ਇੱਕ ਥਣ ਰਾਤੋ ਰਾਤ ਹੈ ਜੀ, ਜਿਸ ਵੇਲੇ ਲਈ ਉਸ ਵੇਲੇ ਠੀਕ ਹੈ, ਕੈਸਾ ਬੇਈਮਾਨ, ਹਾਲਾਂਕਿ ਲਈ ਵੀ ਇੰਨੇ ਆ ਰਹੀ ਹੋਵਣੀ ਇਸ ਨੂੰ, ਦਾਸ ਮੈਨੂੰ ਲਾਈ ਖਲੋਤਾ, ਬਾ ਕਿਵੇਂ ਅੱਜੂ ਕੋਈ ਨਾ ਕੋਈ ਛੂਟ ਮਿਲ ਜਾਏ। ਬਈ ਰਾਤੀ ਠੀਕ ਆਈ, ਸਵੇਰੇ ਆਉਂਦਾ ਜਣੇ ਇੱਕ ਥਣ ਸੁਝਿਆ ਖਲੈ। ਉਸਤਾਦ ਜੀ ਦੱਸੋ ਕੁਰਬਾਨੀ ਤਾਂ ਲੱਗਦੀ ਕਿ ਨਾ ਲੱਗਦੀ?
अल्लाह की कसम मेरे सामने कुरान पे मैं उन्होंने आख्या तू कर ते भावे ना कर तेरी कीती दा फायदा कोई नहीं। यार कुरान पा के याद है कि मिम्मा तो हिब्बून मिम्मा तो हिब्बून मोहब्बत मोहब्बत का ताल्लुक कित्थे होंदा है दिल नाल। अल्लाह फरमांदा जे कोई माल देवना ही तो इत्थू छिक्की आला माल दे जदा देवन लगे थोड़ा जिहा इस नूं भी थरौका लगे जो मैं काइशा है देंदा पिया। अल्लाह फरमांदा है तुसा मन पसंद दा माल दियो तो तुहाडे माल नूं मैं अल्लाह आप पसंद फरवा लैंदा। ओ साडे इलाके च एक अखाण आ दिन भाई जिहड़ी शै वेख्या ना रजिए ओ देखा थे बंदा के रजदा है जिस चीज के वेखन नाल आख ही ना रजे वो देखावण दा कोई फायदा है। बोलो यार जेड़ा जानवर अख नू ही ना भांदा होवे उस जानवर नू रब दे राह ते देवण दा कोई फायदा है नहीं है। तो मकसद क्या है मोमिन मुवाहिद मुसलमान आदमी की निशानी है अखलसुदीनहुम लिल्लाह ओदे दिल दे अंदर वसण वाला कौन होंदा है। बोलो एक साहबिया औरत आई है उसने अपने चार पुत्रां नौजवानां नूं सामने बाया है सामने बहा के उन्हां नूं तकरीर पे कर दिया है आखिर लगी ओ मेरे पुत्रो तुहानू मैं खवाया भी हलाले तुहानू पिलाया भी हलाले तुहाडा प्यो फौत हो गया शहीद हो गया गाओ मगर मैं तुहानू हलाल खवा के तुहाडी तरबियत फरमाई ते वल औखी होइया या सौखी होइया सोने पैगंबर दी शरीयत दे खिलाफ वर्दी भी नहीं कीती ते मैं तुहानू कदी भी बाहरों कोई किसे किस्म दा इल्जाम भी ते किसे किस्म दा मेणा ताणा भी तुहानू किसे ने भी नहीं दिता ते ए भी ज़हन दे अंदर रखो कि तुहाडे नुतफे भी हलाल दे तुहाडे प्यो दी इस्मत दे चादर च मैं खयानत नहीं कीती तुहाडी इज्जत दा भी ख्याल कीता है तुहानू मैं पालिया है सांभिया है अज तुसा नौजवान हो गए हो कल जदा काफरां नाल मुसलमाना दी जंग आउणी है जदा वेखो कि जंग दी अग दहक रही है उस वक्त पिछा डर के ना वेथे रह वने आए मैं मां वल ना पै विखे आए मैं तुहानू पहले पइया दियां कि जिथे मुहम्मद दीन दा मुआमला आ जावे उत्थे छाला मार के अपनी जान दे नजराने पेश कर दे आए ए मां पई अपने पुत्रां नू तबलीग करन दी जेड़ी मां दा दिल प्यो दे दिल नालों ज्यादा नरम नाज़ुक होंदा है ओ मां अपने पुत्रां नू तबलीग पे कर दे आए कि जिस वक्त कुफर इस्लाम दा कल मार का आना है उत्थे अपनियां जानां दे टुकड़े टुकड़े तक करवा दे आए पिछा कंड ना पै विखाया है जे कंड विखा के पिछा वल के आयो है तां मां वल ना वे आए तुहाडी मैं कंड नहीं वेखना चाहती तुहाडा मुंह मैं वेखना चाहती हां ताके दिल कयामत दे रब सड मार के मैनू आखे ओ लोगो ए ओ मां आए जेड़ी चार पुत्रां दे शहीदां दी मां आ रही इस वजह तो तुसां दीने इस्लाम दे खातर अपनी जान दे नजरां ना पेश कर दिए आए जिस वक्त तो लड़ाई शुरू हो गई एक भी लड़दियां लड़दियां शहीद होया दूआ भी शहीद हो गया त्रीआ भी शहीद हो गया चौथा भी शहीद हो गया जदा उसनूं दसिया गया कि तेरे चारे पुत्र शहीद हो गए
ਹੈ। ਉਸ ਆਖਿਆ ਮੈਨੂੰ ਪੁੱਤਰਾਂ ਦੀ ਸ਼ਹਾਦਤ ਨਾ ਦੱਸੋ, ਮੈਨੂੰ ਦੱਸੋ ਕਿ ਮੇਰੇ ਮੁਹੰਮਦ ਦਾ ਕੀ ਹਾਲ ਹੈ, ਮੇਰੇ ਮੁਹੰਮਦ ਰਸੂਲੁੱਲਾ ਦਾ ਕਿਆ ਹਾਲ ਹੈ। ਜਿਸ ਵਕਤ ਚਲਦਿਆਂ ਚਲਦਿਆਂ ਸੋਹਣੇ ਮੁਹੰਮਦ ਰਸੂਲੁੱਲਾ ਦਾ ਬਣ ਕੇ ਦੀਦਾਰ ਕੀਤਾ ਹੈ, ਉੱਥੇ ਹੀ ਸੋਹਣੇ ਮੁਹੰਮਦ ਵੱਲ ਇਹਨੇ ਇਸ਼ਾਰਾ ਕਰਕੇ ਆਖਣ ਲੱਗੀ, ਕੁੱਲੋ ਮੁਸੀਬਤਿਨ ਬਾਦਕ ਜਲਲ, ਅੱਲਾ ਪਾਕਾ ਇਸ ਤੇਰੇ ਮੁਹੰਮਦ ਦੇ ਵੇਖਣ ਨਾਲ ਮੇਰੀਆਂ ਸਾਰੀਆਂ ਮੁਸੀਬਤਾਂ ਮਿਟ ਗਈਆਂ, ਮੇਰੇ ਚਾਰੇ ਦੇ ਚਾਰੇ ਪੁੱਤਰ ਵੀ ਸ਼ਹੀਦ ਹੋ ਗਏ। ਇਹ ਕਿਉਂ ਕਰਾਈ ਖਲੋਤੀ ਹੈ? ਕਿਉਂਕਿ ਅਖਲਸੋ ਦੀਨ ਹੁਨ ਲਿਲਾ, ਉਹਦੇ ਦਿਲ ਚ ਵਸਣ ਵਾਲਾ ਕੌਣ ਹੈ? ਉਹਦੇ ਨਜ਼ਦੀਕ ਮਾਲੋਲਾ ਦੀ ਇੱਜ਼ਤ ਕਦਰ ਨਹੀਂ ਹੈ। ਤਾਂ ਹੀ ਤਾਂ ਅੱਲਾ ਦਾ ਕੁਰਾਨ ਫਰਮਾਉਂਦਾ ਹੈ, ਕੁਲ ਇਨਕਾਨਾ ਆਬਾ ਹੁਕਮ ਅਬਨਾ ਹੁਕਮ ਇਖਵਾਨ ਹੁਕਮ ਅਜਵਾਜ ਹੁਕਮ ਅਸ਼ੀਰਤ ਹੁਕਮ ਅਮਵਾਲੋ ਨਿਕਤਰਫ ਤੁਮ ਆਵਤ ਯਾਰਾ ਤਖਸ਼ੌਨਕ ਸਾਦਾ ਵਾ ਮਸਾਕਿਨ ਤਰ ਮੋਮਿਨ ਬੰਦੇ ਦੀ ਨਿਸ਼ਾਨੀ ਹੈ, ਮਾਂ ਪਿਓ ਨੂੰ ਛੋੜ ਦਿੰਦਾ, ਧੀਆਂ ਤੇ ਪੁੱਤਰ ਨੂੰ ਛੋੜ ਦਿੰਦਾ, ਭੈਣਾਂ ਭਰਾਵਾਂ ਨੂੰ ਛੋੜ ਦਿੰਦਾ, ਲੱਗਦਿਆਂ ਲੈਂਦਿਆਂ ਨੂੰ ਛੋੜ ਦਿੰਦਾ, ਵਤੀ ਜਾ ਰਹਾ ਆਪਣਾ ਕਾਰੋਬਾਰ ਤਾਂ ਛੋੜ ਦਿੰਦਾ, ਆਪਣਾ ਮਾਲ ਵੀ ਛੋੜਨਾ ਪਵੇ ਤਾਂ ਛੋੜ ਦਿੰਦਾ, ਪੁੱਛਣ ਵਾਲਾ ਪੁੱਛਦਾ ਸਾਰਾ ਕੁਝ ਜੁਲੂਟਾ ਛੋੜਿਆ, ਹੱਥੇ ਤੇਰੇ ਕਿਹੜੀ ਸ਼ੈ ਆਈ ਏ? ਉਹ ਵੱਲ ਵੀ ਨਾਰਾ ਮਾਰ ਕੇ ਆਦਾ ਆਹਾਪਾ ਇਲਾਈ ਕੁਮ ਮਿਨ ਅੱਲਾ, ਸਾਰਾ ਕੁਝ ਲੁੱਟਿਆ ਗਿਆ ਮਗਰ ਮੇਰੀ ਝੋਲੀ ਚ ਰੱਬ ਆ ਗਿਆ। ਸਾਰੀ ਦੁਨੀਆ ਚਲੀ ਜਾਏ ਕੋਈ ਪਰਵਾਹ ਨਹੀਂ, ਮੇਰੇ ਹਿੱਸੇ ਚ ਰੱਬ ਆ ਗਿਆ ਹੈ, ਇਹਨੇ ਸਮਝੋ ਸਾਰੇ ਜਹਾਨ ਦਾ ਖਜ਼ਾਨਾ ਰੱਬ ਮੈਨੂੰ ਅਤਾ ਕਰਵਾ ਗਿਆ। ਇਹ ਇਖਲਾਸ, ਇਹ ਕਿਆ ਹੈ? ਬੋਲੋ ਸਾਰੇ ਬੋਲੋ ਜੇ ਯਾਰ, ਇਸ ਦਾ ਨਾਂ ਕਿਆ ਹੈ? ਇਖਲਾਸ ਹੈ। ਜਦੋਂ ਦਿਲ ਚ ਰੱਬ ਵਸ ਲੈਂਦਾ ਹੈ, ਵੱਲ ਉਹਨੂੰ ਦੁਨੀਆ ਦੀ ਖਿਆਲ ਤੇ ਸੋਚ ਤੇ ਫਿਕਰ ਨਹੀਂ। ਹਾਂ ਫਿਰ ਤੇਰੇ ਅੰਦਰ ਇਹ ਸਵਾਲ ਪੈਦਾ ਹੋ ਸੀ, ਇੰਜੂ ਅੱਲਾ ਹਲੇ ਬਣ ਵਜਾ ਤੇ ਮੁੜ ਬਾਲਾਂ ਦੀ ਰੋਜ਼ੀ ਕੌਣ ਕਮਾਈ ਸੀ? ਇਹ ਵੀ ਤਾਂ ਸ਼ੈਤਾਨ ਖਿਆਲ ਪੈਦਾ ਹੈ ਨਾ ਬਾਈ, ਜਿਵੇਂ ਤੂੰ ਬੈਠਾ ਆਨਾ ਹੈ ਇੰਜ ਕਰੀਏ ਤਾਂ ਵਾਤਾ 24 ਘੰਟੇ ਦੀਨ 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 ਦੀ ਰੱਟ ਲਾਈ ਰੱਖੀਏ ਵਾਈ ਤੇ ਖੇਤੀਬਾੜੀ ਵੱਤ ਫਿਰ ਇਸ਼ਤੇ ਆ ਕਰੇ ਸਿਰ। ਉਹ ਸਮਝ ਆ ਰਹੀ ਹੈ? ਅੱਲਾ ਫਰਮਾਉਂਦਾ ਹੈ ਸਿਰਫ ਦਿਲ ਵਿੱਚ ਹਰ ਮਾਮਲੇ 'ਚ ਮੈਨੂੰ ਰੱਖ, ਤੇਰੇ ਥੋੜੇ ਨੂੰ ਵੀ ਦੋਹਰਾ ਮੈਂ ਅੱਲਾ ਖੁਦ ਫਰਮਾ ਦੇ। ਸੁਭਾਨ ਅੱਲਾ ਸੁਭਾਨ ਅੱਲਾ। ਸ਼ਰਤ ਇਹ ਹੈ ਕਿ ਤੇਰੇ ਦਿਲ ਵਿੱਚ ਰਹਿਣ ਵਾਲਾ ਕੌਣ ਹੋਵੇ? ਅੱਲਾ। ਅੱਲਾ ਫਰਮਾਉਂਦਾ ਵੱਲ ਜਦਾ ਤੂੰ ਹਲਵਾ ਦਾ ਵਹਿੰਦਾ ਹੋਸੇ, ਖਾਦ ਦਾ ਛੱਟਾ ਵਧਾ ਮਰੇਂਦਾ ਹੋਸੇ, ਕਣਕ ਵਧਾ ਕਪੇਂਦਾ ਹੋਸੇ, ਤੇਰੀ ਇੱਕ ਇੱਕ ਕਦਮ ਤੇ ਮੈਂ ਰੱਬ ਦੀ ਬਾਰਾਂ ਰਹਿਮਤ ਵਸਦੀ ਪਈ ਆਉਣੀ ਹੈ। ਕਤਬ ਰੱਬਕੁਮ ਅਲਾ ਨਫਸਿਹਿ ਰਹਿਮਾ, ਜਿਹੜਾ ਇੰਜ ਦਾ ਬੰਦਾ ਬਣ ਜਾਏ ਉਹਦੇ ਸਮਣ ਨੂੰ ਵੀ ਮੈਂ ਅੱਲਾ ਇਬਾਦਤ ਬਣਾ ਚੜਦਾ। ਤੇ ਜੇ ਅੰਦਰ ਗੰਦ ਖਲੋਤਾ ਹੈ ਤਾਂ ਵੱਲ ਭਾਵੇਂ ਤੂੰ ਬੈਤੁੱਲਾ ਦਾ ਗਿਲਾ ਪਕੜ ਕੇ ਮੰਗ, ਫਿਰ ਵੀ ਉੱਤੋਂ ਕਿਉਂ ਹੋਣਾ? ਉਲਾ ਇਕ ਅਲਾਹੁਮੁ ਲਾਨਾ, ਲਾਨਤ ਹੀ ਲਾਨਤ ਮਿਲਦੀ ਹੈ। ਉਹ ਜਿਵੇਂ ਆਦਿ ਹੱਜ ਤੇ ਨਾਲੇ ਵਪਾਰ, ਹੱਜ ਤੇ ਨਾਲ ਵਪਾਰ, ਉਹ ਅਖੀਂਦਾ ਨਹੀਂ ਇੱਕ ਅਖਾਣ ਮਸ਼ਹੂਰ ਹੈ ਵੀ ਨਾਲੇ ਹੱਜ ਤੇ ਨਾਲੇ ਵਪਾਰ। ਅੱਲਾ ਫਰਮਾਉਂਦਾ ਹੈ ਹੱਜ ਕਰ ਵਪਾਰ ਤੇਰਾ, ਮੈਂ ਤੇਰਾ ਨਾਲ ਨਾਲ ਟੋਰ ਛੁਏ ਸਾ। ਹੱਜ ਕਿਆ ਮਤਲਬ? ਯਾਨੀ
کوئی حرکت کر تا اُدھے وچ رضا کہیں دی ہوئے، کوئی قدم اٹھا تیری نظر اللہ علیہ پاسے ہوئے کہ میں ایک قدم اونج نہ پٹا جیڑا محمد دی سنت دے خلاف ہوئے، محمد دی شریعت دے خلاف ہوئے، محمد دی سیرت دے خلاف ہوئے، محمد دی سنت دے خلاف ہوئے، قدم پھونک پھونک کے رکھ کم دنیا دا کرے سے ثواب تینو حج لاتا فرما. او سمجھ آئیے کہ نہیں آئی؟ کہ مطلب ماشاء اللہ دا اے حال دہڑیاں رکھائی سو بات زندگی رہی تو ول دوبارہ ملاقات ہوئی نہ تو میں اپریشن تو سب دہڑی منیا دے ہی کرنا ہے تے اونج دا کرنا ہے یا وت بندے دے پھل بن وئی سو یا وت پکے مرتد ہو جے. اے لا الہ الا ولا الہ الا اے مدھانی میرے کول کوئی نہیں. بندے بنو تے محمد دے امتی بنو، شکل بناؤ او جڑی شکل نو رب پسند فرما. ایک ایسا مسلمان ہے شراباں تو پیویں، زنا تو کرے، جھوٹ تو بولے، سود دے کاروبار تو کرے، غیبت تے بہتان تے الزامات دی بوچھاڑ تو کرے، شیعہ نال اٹھنا بارا تیرا ہووے، کافرہ نال دھیاں پہنا دے رشتے تو کرے، کٹھیاں اناندیاں تو کھاوے، جنازے اناندے تو پڑے، اناندے ہاتھ چے ہاتھ دے کے جفیاں تو پاوے، قربانیاں اناندے کٹھے تو کرے، تو عجبی مرکزی دے نہیں، تیرے نال دا کافر دنیا تے کوئی نہیں. مسلمان او ہو سی جس وچ قرآن علیہ صفتہ موجود ہو سن. اللہ دا صفتہ اچھا پیدا کر، تیرے مومن ہون دی گواہی میں اللہ پہلے ادا کر. ایک ایسا گلابی مسلمان ہے نہیں کوئی نہ میرا پوتر اے نہیں بولے دے ہونا نہیں. نعرہ تکبیر دا جواب دیو پتہ لگ گئے جو ستو یا ایمان ہون جا گیا کہ نہیں جا گیا. نعرہ تکبیر، نعرہ تکبیر، اللہ اللہ. حقیقت اگر پوچھو تا اے ہو سکتا ہے میں گلنا کر وی سا تو سکا ہے اور مولوی نو سڈا کے ان وقت سو جو مولوی انج کر گئے وہ اکثر سارا کوئی غلط کر گیا تو سا کوئی چوک چھٹی بھائی اگلے دا کھلا تا سیر تو لتھا نا. اے حلوہ صحیح پکا کے لے آیا ہے اے ٹھیک ہے جی. شریعت دی روح نو ویکھیے، شریعت دی میں گل پہ کر رہا ہوں. اللہ دے قرآن نے جو فرمایا کہ مؤمن گناہ تے اصرار ایک قرآن نے آکھے حضرت لم یسروا علی ما فعلوا ایک قرآن دی آیت ہے جی قرآن دی آیت. مومن گناہ تے اصرار تے جیڑا کرے وا تو مومن ہے بولو نا یار. قرآن آدھے مومن اصرار نہیں کردا تو کرے تو والا میں آکھ سکدا کہ مسلسل داری مناور والا کافر بندہ ہو سکتا ہے محمد امتی نہیں ہو. دنیا دا کوئی مفتی جا کے کہ داری منے تے فتوی نہیں لگدا مینوں فتوی نال غرض نہیں میں گل کرنی ہے رب دے لا رہب کتاب قرآن دی کرنی ہے. قرآن نے جدا فرمایا ہے کہ مسلمان گناہ تے اصرار نہیں کردا. ایک واری جے زنا کر بیٹھا ہے توبہ کر گیا، جھوٹ بول بیٹھا ہے توبہ کر گیا، شراب پی بیٹھا ہے توبہ کر گیا، غیبت کر بیٹھا ہے توبہ کر گیا، مشرک دی کٹھی کھا بیٹھا ہے توبہ کر گیا، نبی تے جادو دا اثر من بیٹھا ہے توبہ کر گیا، مشرک دے پیچھے جنازہ پڑیا توبہ کر گیا، داڑھی منا بیٹھا ہے توبہ کر گیا. الا الذين تابوا تابوا تابوا. مومن او ہے جڑا بار بار رب دے دربار اگے جھکدا ہے، گناہ تے اصرار نہیں کردا. تے جے تو مت وی داڑھی منائے تو کافر ہو سکدا ہے، محمد دے منن والا مسلمان نہیں ہو سکدا. نعرہ تکبیر،
ਇਹ ਫੈਸਲਾ ਕਹਿੰਦਾ ਹੈ ਇਹ ਕੁਰਾਨ ਦਾ ਤੇਰੀ ਮਰਜ਼ੀ ਹੋ ਕਿਹੜੀ ਹਾਲਤ ਹੀ ਖੁਦਾ ਦੇ ਦਰਬਾਰ 'ਚ ਹਾਜ਼ਰ ਹੋਣਾ ਅੱਲਾ ਦਾ ਵਾਸਤਾ ਹੀ ਨੇ ਮੈਨੂੰ ਤੁਸੀਂ ਬਰੇਲਵੀ ਦਿਓਬੰਦੀ ਜਾਂ ਮਰਕਜ਼ੀ ਦਾ ਸਮਝ ਕੇ ਖੁਦਾ ਦੇ ਕੁਰਾਨ ਤੋਂ ਅੱਖਾਂ ਬੰਦ ਮਤ ਕਰੋ ਮੈਂ ਤੁਹਾਨੂੰ ਕੋਈ ਨਹੀਂ ਛਡਾਉਣਾ ਜਿਹੜੀਆਂ ਗੱਲਾਂ ਮੈਂ ਕੁਰਾਨ ਦੀਆਂ ਤੁਹਾਨੂੰ ਸੁਣਾ ਰਿਹਾ ਅਗਰ ਮੈਂ ਇਹਦੇ ਕਰਾਂ ਉਲਟ ਮੈਂ ਆਪ ਇਸ ਉੱਤੇ ਅਮਲ ਨਾ ਕਰਾਂ ਉਹ ਮੈਂ ਬੇਈਮਾਨ ਹੋ ਸਕਦਾ ਕੁਰਾਨ ਗਲਤ ਨਹੀਂ ਹੋ ਸਕਦਾ ਇਹ ਨਾ ਆਖਿਆ ਜੀ ਯਾਰ ਇਹ ਅਲਾਮਾ ਸਾਹਿਬ ਦਾ ਪੁੱਤਰ ਇੰਝ ਵਧਾ ਕਰੇਂਦਾ ਤਾਂ ਵੱਧ ਜੇ ਮੈਂ ਕਰ ਲਵਾਂ ਤਾਂ ਕੋਈ ਹਰਜ ਨਹੀਂ ਤੁਹਾਡੀ ਨਜ਼ਰ ਸਾਡੇ ਤੇ ਨਾ ਹੋਵੇ ਵਾਹ ਤਸਮੂ ਬਿੱਲਾ ਚੱਟਾ ਮਾਰ ਕੇ ਰੱਖੋ ਤਾਂ ਕਿਹੜੀ ਕਿਤਾਬ ਨੂੰ ਕੁਰਾਨ ਪਾਕ ਨੂੰ ਅੱਲਾ ਦੇ ਕੁਰਾਨ ਤੋਂ ਰਹਿਨੁਮਾਈ ਹਾਸਲ ਕਰੋ ਇਹ ਹਕੀਕਤ ਇਹ ਤੁਹਾਨੂੰ ਸਖ਼ਤ ਲੱਗੇ ਤਾਂ ਤੁਹਾਡੀ ਮਰਜ਼ੀ ਨਰਮੀ ਲੱਗੇ ਤਾਂ ਤੁਹਾਡੀ ਮਰਜ਼ੀ ਮੈਂ ਫਿਰ ਕਹਿ ਰਿਹਾ ਹਜ਼ਰਤ ਇਹਨਾਂ ਨੂੰ ਸਿਪਾਰਾ ਅਤੇ ਆਇਤ ਨੰਬਰ ਦੱਸ ਦੀ ਹੈ ਲਮ ਯੂ ਸਿਰੂ ਅਲਾਮਾ ਫਾਹਲੂ ਇਹ ਜਿਹੜਾ ਵੀ ਮੌਲਵੀ ਤੁਹਾਡੇ ਕੋਲ ਆਵੇ ਇਹ ਆਇਤ ਉਹਦੇ ਸਾਹਮਣੇ ਰੱਖਿਆ ਉਹਨੂੰ ਆਖੋ ਕਲੀਮ ਉੱਲਾ ਇਹਦੀ ਇਹ ਤਸ਼ਰੀਹ ਕਰ ਗਿਆ ਤੂੰ ਦੱਸ ਇਸ ਆਇਤ ਦਾ ਕੀ ਮਫਹੂਮ ਹੈ ਜੇ ਅਗਰ ਉਹ ਆਖੇ ਕਿ ਮੁਸਲਮਾਨ ਦੀ ਸ਼ਾਨ ਕੁਰਾਨ ਪਿਆ ਬਿਆਨ ਕਰਦਾ ਹੈ ਕਿ ਮੁਮਿਨ ਆਦਮੀ ਇੱਕ ਗੁਨਾਹ ਅਤੇ ਗਲਤੀ ਅਤੇ ਬਾਰ ਬਾਰ ਤਕਰਾਰ ਇਸਰਾਰ ਬੋਲੋ ਨਹੀਂ ਕਰਦਾ ਫਿਰ ਤੈਨੂੰ ਕਿਸੇ ਮੁਫਤੀ ਕੋਲ ਫਤਵਾ ਲਵਣ ਦੀ ਜ਼ਰੂਰਤ ਕੋਈ ਨਹੀਂ ਯਾਰ ਇਹ ਏਡਾ ਕੋਈ ਅਜ਼ੀਮ ਚਿਹਰਾ ਹੈ ਅੱਲਾ ਦਾ ਕਦ ਨਰਾ ਸੋਹਣਾ ਮੁਹੰਮਦ ਤੂੰ ਇੰਜ ਕਰਕੇ ਵੇਧਾ ਹੈ ਮੇਰੇ ਵੱਲ ਕਦ ਨਰਾ ਉੱਤੂ ਮੈਂ ਅੱਲਾ ਵੇਧਾ ਹਮ ਤੈ ਮੁਹੰਮਦ ਦੇ ਚਿਹਰੇ ਜਿਸ ਪੈਗੰਬਰ ਦੇ ਚਿਹਰੇ ਨੂੰ ਰੱਬ ਰੀਝ ਨਾਲ ਵੇਖੇ ਤੇ ਉਹਦੇ ਚਿਹਰੇ ਦਾ ਹਯਾ ਕਰੇਂਦੇ ਹੋ ਯਾ ਰੱਬ ਫਰਮਾਏ ਫਲਨੁ ਵੱਲਯਨਕਾ ਕਿਬਲਤਨ ਤਰਜ਼ਾਹਾ ਮੇਰਾ ਸੋਹਣਾ ਤੈਨੂੰ ਰੰਜੀਦਾ ਅਸਾਂ ਨਹੀਂ ਵੇਖਣਾ ਚਾਹੁੰਦੇ ਆ ਤੇਰੀ ਰਜ਼ਾ ਵਾਸਤੇ ਤੇਰਾ ਕਿਬਲਾ ਵੀ ਬੈਤੁੱਲਾ ਬਣਾ ਦਿੰਦੇ ਹਾਏ ਤਾਂ ਕਿ ਤੂੰ ਮੁਹੰਮਦ ਦੁੱਖਾ ਨਾ ਰਹੇ ਤੂੰ ਰਾਜ਼ੀ ਹੋ ਜਾ ਜਿਸ ਪੈਗੰਬਰ ਦੇ ਚਿਹਰੇ ਦਾ ਹਯਾ ਕਰਦੇ ਹੋ ਰੱਬ ਕਾਨੂੰਨ ਤਬਦੀਲ ਕਰ ਦਿੰਦਾ ਹੈ ਤੂੰ ਉਸ ਦੇ ਚਿਹਰੇ 'ਚ ਹੱਥ ਪਾਈ ਖਲੋਤਾ ਹੈ ਯਾਰ ਤੈਨੂੰ ਵਤ ਸੋਹਣੇ ਪੈਗੰਬਰ ਦੇ ਕਲਮੇ ਪੜ੍ਹੇ ਦਾ ਕਿਹੜਾ ਫਾਇਦਾ ਮਿਲਿਆ ਨਾਰਾਜ਼ ਤਾਂ ਨਹੀਂ ਹੋ ਰਹੇ ਹੋਏ ਬੈਠੇ ਹੋ ਜਿਹੜਾ ਚੰਦਾ ਦਿੱਤਾ ਨੇ ਵੀ ਜਗ ਵਾਪਸ ਲੈ ਲਿਆ ਵੈਸੇ ਅੱਲਾ ਦੇ ਬੰਦੇ ਹੋ ਸੂਰਾ ਅਨਫਾਲ ਹੈ ਨਾ ਯਸ ਅਲੂਨਕਾ ਅਨਿਲ ਅਨਫਾਲ ਉਸਦੇ ਮੁੱਢ 'ਚ ਅੱਲਾ ਨੇ ਫਰਮਾਇਆ ਫੱਤਕੁੱਲਾਹ ਵ ਅਸਲਿਹੂ ਜ਼ਾਤਾ ਬੈਨੇਕੁਮ ਮੁਸਲਮਾਨਾਂ ਜੇ ਕਾਮਯਾਬ ਹੋਣਾ ਚਾਹੁੰਦੇ ਹੋ ਨਾ ਕਿਉਂਕਿ ਇਸ ਸੂਰਤ ਦੇ ਅੰਦਰ ਮਾਲ ਗਨੀਮਤ ਦਾ ਜ਼ਿਕਰ ਹੋ ਰਿਹਾ ਇਸ ਪੂਰੀ ਸੂਰਤ ਦੇ ਅੰਦਰ ਜੰਗੇ ਬਦਰ ਦਾ ਅੱਲਾ ਨੇ ਜ਼ਿਕਰ ਫਰਮਾਇਆ ਕਾਫਰਾਂ ਦੀ ਜ਼ਿਲਤ ਅਤੇ ਰਸਵਾਈ ਦਾ ਜ਼ਿਕਰ ਫਰਮਾਇਆ ਅਤੇ ਮੁਮਿਨੀਨ ਅਤੇ ਇਨਾਮਾਤ ਅਤੇ ਅਹਿਸਾਨਾਤ ਦਾ ਜ਼ਿਕਰ ਫਰਮਾਇਆ ਤਾਂ ਚੂੰਕਿ ਮਾਲ ਗਨੀਮਤ ਜੰਗ ਦੇ ਦੌਰਾਨ ਮਿਲਦਾ ਮੁਸਲਮਾਨਾਂ ਨੂੰ ਉਹ ਜਿਹੜਾ ਕਾਫਰਾਂ ਕੋਲੋਂ ਹਾਸਿਲ ਹੁੰਦਾ ਦੌਰਾਨ ਜਿਹਾਦ ਉਹਨੂੰ ਆਖਿਆ ਵੀ ਮਾਲ ਏ ਗਨੀਮਤ ਤੋ ਚੂੰਕਿ ਉਹ ਮੁਜਾਹਿਦੀਨ ਦੇ ਅੰਦਰ ਤਕਸੀਮ ਹੁੰਦਾ ਅੱਲਾ ਨੇ ਪਹਿਲੇ ਫਰਮਾ ਦਿੱਤਾ ਮੇਰਾ ਸੋਹਣਾ ਪੈਗੰਬਰ ਇਹਨਾਂ ਨੂੰ ਇਹ ਦੱਸ ਦੇ ਮਤਾ ਇਹਨਾਂ ਦਾ ਦਿਲ ਦਾ ਥੋੜ੍ਹਾ ਜਿਹਾ ਰੁੱਖ ਇਸ ਦੁਨੀਆ ਦੇ ਮਾਲ ਵਾਲੇ ਪਾਸੇ ਨਾ ਝੁਕਣਾ ਸ਼ੁਰੂ ਹੋ ਜਾਏ ਬਈ ਯਾਰ ਕਾਫਰਾਂ ਨਾਲ ਲੜਾਈ ਕਰਨੇ ਮਾਲ ਚੰਗਾ ਹੱਥੇ ਆਉਂਦਾ ਹੈ ਤੇ ਇਸ ਮਾਲ ਦੀ ਮੁਹੱਬਤ ਪਿੱਛੇ ਇਹ ਮੈਦਾਨ ਜਿਹਾਦ 'ਚ ਨਾ ਵੰਜ ਖਲੋਵੇਨ ਇਹ ਜਦੋਂ ਵੀ ਵੰਜ ਖਲੋਵੇਨ ਤਾਂ ਇਹਨਾਂ ਦੇ ਦਿਲ 'ਚ ਮੁਹੱਬਤ ਕਹਿੰਦੀ ਹੋਵੇ ਇੱਕ ਅੱਲਾ ਦੀ ਹੋਵੇ
اس واسطے اللہ نے پہلے ہی فرما دیتا یسالونک عن الانفال قل الانفال للہ وللرسول، اللہ فرماندا ہے تیرے کول مال غنیمت دے بارے سوال کریں نا تا انہاں نو دس دے کہ اے مال وی تواڈی مرضی نال تقسیم نہیں ہونا، اے مال وی اونج تقسیم ہو سی جویں میرا سونے محمد دا سونا فرمان ہو سی، یعنی مال دے اندر بھی اطاعت پیغمبر دا ہونا۔ بولو تے متا تواڈے دل وچ اے آوے کہ یار سوڑے محمد نے اونوں دو تلواراں دتیاں تے مینوں ایک دتی اے، او فلانے مجاہد نوں ڈھال وی دتی اے، تیر وی دتے، ترکش وی دتا اے، فلاں وی دتی اے، تے مینوں صرف او ایک زرہ بکتر مل گئی اے، مینوں تھوڑا مال ملیا۔ اللہ فرماندا فتقوا اللہ، فتقوا اللہ، دل دے اندر دنیا دا خیال بھی نہیں لے آونا، تے متا آکھو جو فلانا ڈھیر لے گیا تے فلانا تھوڑا لے گیا۔ اصلحو ذات بینکم، آپس دے اندر انجے انجے پھرا بڑھ کے رویا ہے تے پھرا بڑھ کے رہن دا اصل حکمت اے ہے کہ تسا میرے محمد دی تقسیم تے راضی ہو جاؤ، کیونکہ میرا محمد جدو بھی تقسیم فرمائی سی تا کہیں دے حکم نال فرما وڑی ہے۔ بولو یار، دیکھیا کیسی اللہ نے تربیت فرمائیے کہ مسلمان دا دل دا رخ بھی رب دنیا والے پاسے ونجاڑ نہیں دیتا۔ تے پھر دیکھو کہ وقت دیاں ریاستاں قیصر و کسرا روم دیاں سلطنتاں، پھر او بھی وقت آیا ہے کہ مجاہدین اسلام دا نام سن کے بھی ریاستہ گھر بہ کے تھر تھر کم دیا ہے۔ کیوں کم دیا ہن؟ اللہ، حضرت عمر فاروق جنہ دا ہاں ٹھرے نے پڑھو چا رضی اللہ تعالی، ایک قلعے دا محاصرہ انہاں فرمایا اپنے دور خلافت دے اندر، صلیبیاں دا قلعہ ہے انہاں محاصرہ فرمایا، اگو انہاں بھی دفاع کردے رہے، آخرکار اٹھ دے اتے حضرت عمر فاروق رضی اللہ تعالی عنہ اور ایک انہاں دا غلام، انہاں ترتیب اے بنائی کہ ادھا سفر عمر فاروق اٹھ تے بوین تے غلام مہار پھد کے ٹرے، جدا او ادھا سفر پورا ہو جاوے حضرت عمر فاروق مہار پھد لوین تے غلام اٹھ تے سوار، کیوں نہ انج کرے؟ ہاں، کیونکہ اے نبی دی سنت آئی۔ حضرت ابو دجانہ اور حضرت علی رضی اللہ تعالی عنہ اے دوئے فرما دے ہیں کہ ستر اٹھائی جدا مقام بدر تے جہاد کرن واسطے تیار ہوئے، ستر اٹھائی تے بندے اسا ڈھیرا سے، سواریاں تھوڑیاں ہن، تو اللہ دے رسول نے ترائے ترائے بندیاں واسطے ایک ایک سواری مقرر فرما دیتی، بھائی یہ واری واری نال تساں اس سواری دے اتنے سوار ہونا ہے، تے اساں جڑے دو ہاسے اے اساں نبی پاک صلی اللہ علیہ وسلم دے کٹھے ہو گئے، ساڈی سواری ایک تے سوار ترائے ہو گئے۔ تو حضرت علی فرماندن میں نبی پاک صلی اللہ علیہ وسلم نے فرمایا یا رسول اللہ میرے بھائی باپ تیرے اتنے قربان ہو جاویں، میں اپنی واری بھی تانوں دینا۔ وہ دوسرے صحابی آکھے یا رسول اللہ میں بھی اپنی واری تانوں دینا، اسا مہار پھد کے ٹرساں، تو سونا محمد اٹھتے ہی سوار۔ نبی پاک صلی اللہ علیہ وسلم نے فرمایا او علی تو میرے نالوں زیادہ طاقت والا ہے، دوسرا لفظ انہاں فرمایا توانوں ثواب دی ضرورت ہے، میں محمد ثواب تو بے نیاز ہاں۔ تیری خیر، امام الانبیاء ہے جس دی وجود دی طرف رب نے جرائم دا رخ بھی نہیں ہوڑ دیتا، معصوم پیغمبر ہے، تے او حضرت علی نو آدا کیا مینوں ثواب دی ضرورت نہیں ہے؟ حضرت علی فرماندن جتھے ساڈی واری آوے ہا
ਤਵਲ ਮੈਂ ਅਲੀ ਸਵਾਰ ਹੋ ਵੈਂਦਾ ਹਮ ਮੁਹੰਮਦ ਮਹਾਰ ਫੜ ਕੇ ਟੁਰਦਾ ਜਿਸ ਦੀਨ ਤੇ ਸ਼ਰੀਅਤ ਚ ਅਦਲੋ ਇਨਸਾਫ ਦਾ ਨਿਜ਼ਾਮ ਇਤਨਾ ਮਜ਼ਬੂਤ ਹੋਵੇ ਉਸ ਕੌਮ ਨੂੰ ਵਕਤ ਦਾ ਫਿਰਾਉਣ ਵੀ ਹਰਾ ਸਕਦਾ ਨਹੀਂ ਹੈ। ਹਜ਼ਰਤ ਉਮਰ ਫਾਰੂਕ ਜਿਸ ਵਕਤ ਸਫ਼ਰ ਕਰਦਿਆਂ ਕਰਦਿਆਂ ਜਦਾਂ ਕਿਲੇ ਦੇ ਸਾਹਮਣੇ ਆਏ ਕੁਦਰਤੀ ਉਸ ਵਕਤ ਹਜ਼ਰਤ ਉਮਰ ਦੇ ਮਹਾਰ ਫੱਦਣ ਦੀ ਵਾਰੀ ਆ ਗਈ। ਗੁਲਾਮ ਉੱਤੇ ਚੜਿਆ ਬੈਠਾ ਉਹ ਜਿਹੜਾ ਕਿਲੇ ਦਾ ਕਮਾਂਡਰ ਆਈ ਉਹ ਸਖੇ ਯਾਰ ਚਲੋ ਮੁਜ਼ਾਕਰਾਤ ਕਰਨੇ ਆ ਮੁਸਲਮਾਨਾਂ ਦੇ ਕਮਾਂਡਰ ਨਾਲ ਬਈ ਕੁਛ ਲੈ ਕੁਛ ਦੇ ਤੇ ਇਹ ਮੁਹਾਸਰਾ ਖਤਮ ਕਰੀਏ ਤੇ ਮੇਰੀ ਮੁਲਾਕਾਤ ਕਰਾ ਵੇਖ ਤਾਂ ਸਹੀ ਇਹਨਾਂ ਮੁਸਲਮਾਨਾਂ ਦਾ ਵਡੇਰਾ ਹੈ ਕਿਹੜਾ। ਉਹ ਬੰਦਾ ਬਾਹਰ ਨਿਕਲਿਆ ਤੇ ਉਸ ਪੁੱਛਿਆ ਨਾਲ ਵਾਲੇ ਕੋਲੋਂ ਯਾਰ ਤੁਹਾਡਾ ਵਡੇਰਾ ਅਮੀਰ ਕਿਹੜਾ ਹੈ। ਉਹਨਾਂ ਫਰਮਾਇਆ ਉਹ ਜਿਹੜਾ ਆਉਂਦਾ ਪਿਆ ਇਹ ਉੱਠ ਦੀ ਮਹਾਰ ਫੜ ਕੇ। ਉਹਨਾਂ ਫਰਮਾਇਆ ਵੱਲ ਇਹ ਅਮੀਰ ਉਹ ਸੀ ਜਿਹੜਾ ਉੱਠ ਦੇ ਉੱਤੇ ਬੈਠਾ। ਉਹਨਾਂ ਆਖਿਆ ਨਹੀਂ ਅਮੀਰ ਉਹ ਹੈ ਜਿਹੜਾ ਉੱਠ ਦੀ ਮਹਾਰ ਫੱਦੀ ਆਉਂਦਾ ਹੈ ਜਿਹੜਾ ਬੈਠਾ ਹੈ ਅਮੀਰ ਸਾਹਿਬ ਦਾ ਗੁਲਾਮ ਬੈਠਾ ਆਉਂਦਾ। ਹੈਰਾਨ ਹੋ ਗਿਆ ਵੀ ਇਹ ਵਕਤ ਦਾ ਅਮੀਰ ਉਲ ਮੁਸਲਮੀਨ ਹੈ ਤੇ ਇਹ ਗੁਲਾਮ ਨੂੰ ਉੱਠ ਦੇ ਬਹਾਈ ਵਧਾ। ਉਸ ਜਾ ਕੇ ਤੇ ਆਪਣੇ ਕਮਾਂਡਰ ਨੂੰ ਜਾ ਕੇ ਦੱਸਿਆ ਵੀ ਉਹ ਤਾਂ ਉਮਰ ਉਸਦਾ ਨਾਮ ਹੈ ਤੇ ਅਦਲੋ ਇਨਸਾਫ ਦਾ ਐਸਾ ਹੈ ਕਿ ਉਹ ਗੁਲਾਮ ਨੂੰ ਉੱਤੇ ਬਹਾਈ ਵਧਾਈ ਤੇ ਆਪ ਉਸ ਆਖਿਆ ਜਿਸ ਕੌਮ ਵਿੱਚ ਐਸਾ ਅਦਲੋ ਇਨਸਾਫ ਹੋਵੇ ਉਹਦੇ ਨਾਲ ਆਪਣੀਆਂ ਜਾਨਾਂ ਜ਼ਾਇਆ ਕਰਾਉਣ ਦੀ ਜ਼ਰੂਰਤ ਨਹੀਂ। ਬਾਹਰ ਆਇਆ ਤੇ ਕਿਲੇ ਦੀਆਂ ਚਾਬੀਆਂ ਹਜ਼ਰਤ ਉਮਰ ਦੇ ਕਦਮਾਂ 'ਚ ਰੱਖ ਛੋੜੀਆਂ। ਉਸ ਆਖਿਆ ਜਿਹੜੀ ਕੌਮ ਇੰਜ ਪੈਗੰਬਰ ਦੀ ਸ਼ਰੀਅਤ ਤੇ ਚੱਲਣ ਵਾਲੀ ਹੋਵੇ ਉਹ ਜਾਨਾਂ ਕਟਵਾ ਸਕਦੇ ਹਨ ਕਦੀ ਸਿਰ ਝੁਕਾ ਸਕਦੇ ਨਹੀਂ ਹਨ। ਇਹ ਔਰ ਰੰਗ ਚੜਿਆ ਹੋਇਆ ਸ਼ਰੀਅਤ ਮੁਹੰਮਦ ਰਸੂਲullah ਦਾ ਕਿ ਜਿੱਥੇ ਜਿੱਥੇ ਮੁਹੰਮਦ ਦੀ ਤਰਬੀਅਤ ਦਾ ਰੰਗ ਚੜਿਆ ਹੈ ਉੱਥੇ ਆਪਣੇ ਬਿਗਾਨੇ ਕੋਈ ਕਾਲਾ ਜਾਂ ਗੋਰਾ ਹੈ ਅਮੀਰ ਹੈ ਜਾਂ ਗਰੀਬ ਹੈ ਉਹਨਾਂ ਦੇ ਦਿਲ ਚ ਜੇ ਸਿਰੇ ਵਸਣ ਵਾਲਾ ਹੱਥ ਕੌਣ ਆ ਇੱਕ ਆਈ। ਅੱਲਾ ਇੰਜ ਤਾਂ ਨਹੀਂ ਆਖਿਆ ਰੋਹਮਾ ਉਹ ਬਈ ਨਾ ਹੋਮ ਇਹ ਭਾਵੇਂ ਅਰਬ ਦਾ ਕੋਈ ਅਜਮ ਦਾ ਕੋਈ ਕਾਲਾ ਜਾਂ ਗੋਰਾ ਹੈ ਹੋਰ ਜਦਾ ਤੇਰੀ ਸੋਹਬਤ ਦੇ ਅੰਦਰ ਆਏ ਹਨ ਮਾਲੂਮ ਹੁੰਦਾ ਇੱਕ ਮਾਂ ਦੇ ਰਹਿਮ ਚ ਬਾਹਰ ਆਏ ਹੋ। ਇਹ ਸਾਡੇ ਅੰਦਰ ਹੈ ਜੀ ਬੋਲੋ ਇਹ ਅਬਦੁਲ ਮਜੀਦ ਦੀ ਜਿਹੜੀ ਚੋਰੀ ਹੋਈ ਹੈ ਇਹ ਮੁੜ ਮੇਰੇ ਖਿਆਲ ਇੰਡੀਆ 'ਚ ਹਿੰਦੂ ਆਏ ਸਨ ਭਾਵੇਂ ਵਿੱਚ ਬੈਠੇ ਹੀ ਹੋਵੇ ਤਾਂ ਮਤਲਬ ਕਿਆ ਹੈ ਹੁਣ ਇੱਥੇ ਜੁੱਤੀਆਂ ਵੀ ਵੇਖ ਲਿਓ ਵੀ ਜੁੱਤੀਆਂ ਤੁਸੀਂ ਆਪਣੀਆਂ ਆਪਣੀਆਂ ਚਾਹੀ ਨਹੀਂ ਬੈਠੇ ਹੈਂ ਅੱਗੂ ਰੱਖੀ ਨਹੀਂ ਬੈਠੇ ਇਹ ਕਿਹ ਡਰ ਆਈ ਕੌਣ ਚਾਹ ਬਈ ਸਨ ਹਿੰਦੂ ਸਿੱਖ ਆਪਣੀ ਅਮਾਨਤ ਦਿਆਨਤ ਨਾਲ ਦੱਸੋ ਕਦੀ ਈਸਾਈਆਂ ਦੇ ਮਾਬਦ ਖਾਨੇ ਦੇ ਅੰਦਰ ਈਸਾਈਆਂ ਨੂੰ ਜੁੱਤੀਆਂ ਚਾ ਕੇ ਵਹਿੰਦਿਆਂ ਡਿੱਠਾ ਹੀ ਨੇ ਬੋਲੋ ਯਾਰ ਨਹੀਂ ਕਿਉਂ ਉਹ ਉਹਨਾਂ ਦਾ ਮਾਬਦ ਖਾਨਾ ਇਬਾਦਤ ਖਾਨਾ ਉਹਨਾਂ ਉੱਥੇ ਇਬਾਦਤ ਕਰ ਰਹੀ ਜੁੱਤੀ ਤਾਂ ਜੁੱਤੀ ਰਹਿ ਗਈ 30-40 ਰੁਪਏ ਦਾ ਪਲਾਸਟਿਕ ਦਾ ਗਿਲਾਸ ਵੀ ਹੋਵੇ ਤਾਂ ਕੂਲਰ ਨਾਲ ਜ਼ੰਜੀਰ ਨਾਲ ਬੱਧਾ ਨਹੀਂ ਪਿਆ ਹੁੰਦਾ ਗਿਲਾਸ ਨੂੰ ਪੈਰ ਲੱਗੇ ਹੋਏ ਨੇ ਹੁਣ ਹੱਸਦੇ ਹੋ ਇੰਜ ਪੁੱਠਾ ਇੰਜ ਰਗੜੇਂਦੇ ਨੇ ਇਹ ਸਾਡੇ ਕਰਤੂਤ ਹੈ ਇਹ ਸਾਡਾ ਕਿਰਦਾਰ ਹੈ। ਹੱਥ ਜੋੜ ਕੇ ਅਰਜ਼ ਕਰਾਂ ਜਿਸ ਇਸਲਾਮੀ ਮੁਆਸ਼ਰੇ ਦੇ ਅੰਦਰ 40 ਰੁਪਏ ਦਾ ਪਲਾਸਟਿਕ ਦਾ ਗਿਲਾਸ ਮਹਿਫੂਜ਼ ਨਹੀਂ ਉੱਥੇ ਮੇਕਅਪ ਬਾਜ਼ਾਰ 'ਚ ਕਰਾਉਣ ਵਾਲੀ ਤੇਰੀ ਮੇਰੀ ਧੀ ਦੀ ਇੱਜ਼ਤ ਮਹਿਫੂਜ਼ ਹੈ ਹੈ ਜਿੱਥੇ ਪਲਾਸਟਿਕ ਦਾ ਗਿਲਾਸ ਮਹਿਫੂਜ਼ ਨਹੀਂ ਉੱਥੇ ਤੂੰ ਧੀ ਨੂੰ ਕਲਿਆ ਬਾਜ਼ਾਰ ਖਲੇ ਨਾ ਲੱਖ ਲਾਨਤ ਹੈ ਤੇਰੇ ਹਾਜੀ ਸਾਡਾ ਤੇ ਤੈਨੂੰ ਹਯਾ ਨਹੀਂ ਆਇਆ ਕੂਲਰ ਨਾਲ ਗਿਲਾਸ ਬੰਨ ਕੇ ਰੱਖਿਆ
ਤੇ ਧੀ ਨੂੰ ਛੁੜਵਾਗਾ ਕਰਕੇ ਦੁਪੱਟਾ ਗਲ ਚ ਘਤਾ ਕੇ ਬਾਜ਼ਾਰ ਗਲੇ। ਅਜਿਹਾ ਨਾ ਜੋ ਮੇਰੀ ਧੀ ਬੜੀ ਸ਼ਰਮੋ ਹਯਾਲੀ ਹੈ। ਉਹ ਤਾਂ ਹੋ ਸੀ ਮਗਰ ਤੈਥੋਂ ਵੱਡਾ ਦੱਲਾ ਦੁਨੀਆ ਚ ਕੋਈ ਨੀ। ਇੱਥੇ ਤਾਂ ਇਮਾਮ ਸਾਹਿਬ ਦੀ ਹਾਲਤ ਵੀ। ਮੈਂ ਇੱਕ ਜਗ੍ਹਾ ਤੇ ਗਿਆ, ਮੈਂ ਖੁਦਾ ਦੇ ਘਰ ਚ ਬੈਠਾ, ਗਲਤ ਬਿਆਨੀ ਨਹੀਂ ਕਰ ਰਿਹਾ। ਇਮਾਮ ਸਾਹਿਬ ਮਸਜਿਦ ਦੇ ਇਮਾਮ ਹੈ, ਉਹਨਾਂ ਦੀ ਘਰ ਵਾਲੀ ਕਰਿਆਨੇ ਦੀ ਦੁਕਾਨ ਖੋਲ ਕੇ ਬੈਠੀ ਹੈ। ਇਹ ਮੈਂ ਅੱਖੀ ਨਾਲ ਦੇਖਿਆ। ਤੁਹਾਡਾ ਅਕਲ ਮੰਦਾ ਹੈ ਮਨੇ ਸੋ, ਕਿਉਂਕਿ ਤੁਹਾਡੇ ਅਵਾੜ ਗਵਾੜ ਵੀ ਇੰਨੇ ਹੀ ਹੋਰ ਹੈ ਮਨੇ ਸੋ। ਇਮਾਮ ਸਾਹਿਬ ਮਸਜਿਦ ਦੇ ਇਮਾਮ ਹਨ ਤੇ ਕਰਮਾ ਵਾਲੀ ਸੌਦੇ ਬੈਠੀ ਦਿੰਦੀ ਹੈ ਤੇ ਵੱਲ ਉਹ ਮੁਸਲਮਾਨਾਂ ਦਾ ਇਮਾਮ ਉਲ ਮੁਸਲਮੀਨ ਨਹੀਂ, ਉਹ ਇਮਾਮ ਉਦ ਦਯੂਸੀਨ ਹੈ, ਉਹ ਦਯੂਸਾਂ ਦਾ ਇਮਾਮ ਹੈ। ਨਾਰਾਜ਼ ਤਾਂ ਨਹੀਂ ਹੁੰਦੇ ਪਏ। ਹਾਂ, ਇਮਾਮ ਉਹ ਹੋਵੇ ਜਿਸ ਦੇ ਆਪਣੇ ਘਰ ਦੇ ਅੰਦਰ ਮੁਹੰਮਦ ਦੀ ਸ਼ਰੀਅਤ ਦੀ ਚਾਦਰ ਹੋਵੇ, ਜਿਹੜਾ ਆਪ ਨੰਗਾ ਹੈ ਤਾਂ ਫਿਰ ਉਹ ਇਮਾਮ ਵੀ ਨੰਗਿਆਂ ਦਾ ਹੀ ਹੋ ਸੀ, ਮੁਸਲਮਾਨਾਂ ਦਾ ਨਹੀਂ ਹੁੰਦਾ। ਨਾਰਾਜ਼ ਨਹੀਂ ਹੋਣਾ, ਕਿਉਂਕਿ ਇਮਾਮ ਇਹ ਆਮ ਜਿਹੀ ਸ਼ੈ ਨਹੀਂ, ਇਹ ਨਬੀ ਦੇ ਮੁਸੱਲੇ ਤੇ ਖਲੋਤਾ ਹੈ। ਇਹ ਮੁਸੱਲਾ ਹੈ ਇਮਾਮਤ ਤੇ ਜਿਹੜਾ ਖਲਾ ਹੈ ਇਹਨੂੰ, ਇਹ ਮੁਸੱਲਾ ਮੇਰੇ ਮੁਹੰਮਦ ਰਸੂਲੁੱਲਾ ਨੇ ਦਿੱਤਾ ਹੈ। ਉਹ ਸਮਝ ਆਈ ਹੈ ਕਿ ਨਹੀਂ ਆਈ? ਤੇ ਇਮਾਮ ਬਣਦਾ ਹੀ ਉਹ ਹੈ ਜਿਹੜਾ ਪਿਛਲਿਆਂ ਨਾਲੋਂ ਆਲਾ ਹੋਵੇ, ਪਿਛਲਿਆਂ ਨਾਲੋਂ ਆਲਾ ਹੋਵੇ। ਤੇ ਜੇ ਉਹ ਪਿਛਲਿਆਂ ਨਾਲੋਂ ਵੀ ਚਗਲੇ ਹੋਇਆ ਹੋਵੇ ਉਹ ਇਮਾਮਤ ਦੇ ਲਾਇਕ ਨਹੀਂ ਆਏ। ਤੋ ਬਹਰਹਾਲ ਮੁਸਲਮਾਨਾਂ ਦੀਆਂ ਕਿਤਨੀਆਂ ਸਿਫਤਾਂ ਹਨ ਬੋਲੋ। ਪਹਿਲੀ ਸਿਫਤ ਇਹ ਹੈ ਕਿ ਜਦੋਂ ਵੀ ਕੋਈ ਲਾਚਾਰ ਹੋ ਜਾਏ ਫੌਰਨ ਰੱਬ ਤਾਂ ਕਹਿੰਦੇ ਨਾਲ ਕਰਦਾ ਹੈ ਬੋਲੋ। ਫਿਰ ਅਸਲਹੂ ਉਸ ਗੁਨਾਹ ਦੀ ਇਸਲਾਹ ਕਰਦਾ ਹੈ ਮਰਦੇ ਦਮ ਤੱਕ, ਫਿਰ ਉਸ ਗੁਨਾਹ ਦੇ ਨੇੜੇ ਬੋਲੋ। ਇਹ ਫਿਰ ਇਹਨਾਂ ਕੋਲੋਂ ਬਚਦਾ ਕਿਵੇਂ ਹੈ? ਵਅਤਸਮੂ ਬਿੱਲਾ, ਹਮੇਸ਼ਾ ਜੱਫਾ ਮਾਰ ਕੇ ਕਿਹਨੂੰ ਰੱਖਦਾ ਹੈ? ਕੁਰਾਨ ਨੂੰ ਰੱਖਦਾ ਹੈ। ਤੇ ਕੁਰਾਨ ਨੂੰ ਜੱਫਾ ਮਾਰਨ ਵਾਲਾ ਰਿਆਕਾਰੀ ਨਹੀਂ ਕਰੇਂਦਾ, ਬਲਕਿ ਉਹਦੇ ਦਿਲ ਚ ਵਸਣ ਵਾਲਾ ਕੌਣ ਹੁੰਦਾ ਹੈ? ਇੱਕ ਅੱਲਾ ਹੁੰਦਾ ਹੈ। ਅੱਲਾ ਦੀ ਰਜ਼ਾ ਦੀ ਖਾਤਰ ਜਦਾ ਬੰਦਾ ਮੁਹੰਮਦ ਦੀ ਸ਼ਰੀਅਤ ਤੇ ਚੱਲਦਾ ਹੈ, ਅੱਲਾ ਫਰਮਾਉਂਦਾ ਹੈ ਇਹੋ ਜਿਹਾ ਮੋਮਿਨ ਦੇ ਇਮਾਨ ਦਾ ਸ਼ਾਹਿਦ ਮੈਂ ਅੱਲਾ ਆਪ ਬਣਵਾਈਦਾ। ਅੱਲਾ ਅਮਲ ਦੀ ਤੌਫੀਕ ਅਤਾ ਫਰਮਾਏ। ਆਖਿਰ ਦਾਵਾਨਾ ਅਲਹਮਦੁਲਿਲਾਹ ਰੱਬਿਲ ਆਲਮੀਨ।